जस्टिस देख रहे हो तुसीं, मैं केपी सिंह तुहाडा स्वागत करदा। देश दा अर्थचारा सुस्त रफ्तार नाल चल रहा, इस दी वड्डी वजह है जीडीपी दे विच गिरावट दर्ज होना। इस दे नाल इक वड्डी वजह है वी है कि तुसीं तेल, साबण, कपड़ा ते होर जिहड़ियां धातां हैगियां ते कारां हैगियां, गड्डियां हैगियां, इहनां नूं खरीदणा तुसीं घटाता हैगा। होर वड्डी वजह भी हैगी है कि तुसीं कर्ज लैणा बंद कर दिता हैगा। होर वड्डी वजह हैगी है कि तुसीं तुहाडियां नौकरियां जा रहियां हैगियां। इह सारियां वजह हैगियां वड्डियां, पर इहनां वजह दे विचाले सरकार इह दावा कर रही है कि आर्थिक विकास धारा है जिहड़ी उह लीह ते आ जाएगी, जिहड़े उह उपराले कर रहे हैं उस नाल टीचे हासिल हो जाणगे। पर इस सब दे विचाले साबका प्रधानमंत्री डॉक्टर मनमोहन सिंह ते उगे अर्थशास्त्री जिन्होंने कह दिता है क्या कि सानू बहुत कुछ बदलना पवेगा, तो बदलना यह भी पवेगा कि बदलाखोरी की सियासत छड़नी पवेगी। इन्हां बयानां दा मतलब है कि है तो जो 5 ट्रिलियन के दावे किए जाण तो उस दे विचाले 5% से GDP आ जाए, फिर सवाल पूछने पैंदे कि 5 ट्रिलियन टारगेट तो 5% नाल किवें होणगे पूरे। अर्थचारा और आंकड़ों का यह खेड हैगी है, तो इस विचाले बहस इसलिए करनी पै रही है। टू द पॉइंट तुम्हें पॉइंट टू पॉइंट दस दिए कि किन पॉइंट्स से बहस करनी हैगी है। भारतीय अर्थचारे की सुस्त हालत मुतलक केंद्र सरकार के विरोधियों के हमले तेज हो गए हैं। साबका प्रधानमंत्री डॉक्टर मनमोहन सिंह ने भी कहा अर्थचारे की हालत चिंताजनक है। डॉक्टर मनमोहन सिंह ने बदलाखोरी सियासत छड़ सही सोच वाले लोगों नाल राबते की सलाह दी है। केंद्रीय खजाना मंत्री निर्मला सीतारमन का दावा है कि फैसला का असर दिखना शुरू हो गया। उन्होंने यही जवाब दिता कि मैं सनअतकारों तो रिपोर्ट लै रही हैं कि वह सरकार तो की चाहते हैं। केंद्र सरकार के 5 ट्रिलियन वाले दावे पर भी विरोधियों ने शब्दी हमले तेज कर दिए हैं कि यह सिर्फ हवाई दावे किए जा रहे हैं। भाजपा के राज्यसभा मैंबर खुद सुब्रमण्यम स्वामी कह रहे हैं कि 5 ट्रिलियन लिए नवी आर्थिक नीति लोड़ है। आटो सैक्टर सने बाकी सनअतों पर भी असर वाधा पिया, कारोबारियों के कामियां की परेशानी वधदी पई है, टेंशन वधदी पई है। डॉक्टर मनमोहन सिंह कह की रहे हैं, पहले सुन लीए। द स्टेट ऑफ द इकोनॉमी टुडे इज डीपली वरिंग। द लास्ट क्वार्टर्स GDP ग्रोथ रेट ऑफ 5% सिग्नल्स दैट वी आर इन द मिडस्ट ऑफ ए प्रोलॉन्ग्ड स्लोडाउन। इंडिया हैज द पोटेंशियल टू ग्रो एट ए मच फास्टर रेट, बट ऑल राउंड मिसमैनेजमेंट by the Modi government has resulted in this slowdown. The Modi government's policies are resulted in massive jobless growth. More than 3.5 lakh jobs have been lost in the automobile sector alone. There will similarly be large scale job losses in the informal sector, hurting our most vulnerable workers. Is in terrible shape. Our farmers are not receiving adequate prices and rural incomes have declined. The low inflation rate that the Modi government likes to showcase comes at the cost of our farmers and their income by inflicting misery on over 50% ऑफ इंडियाज पॉपुलेशन। अजकल स्लो डाउन है, गूगल पर बहुत ज़्यादा ट्रेंड हो रहा है। इस तो पहला नहीं ट्रेंड हो रहा है, पर हूँ स्लो डाउन बारे लोग सर्च कर लग पे, तो उन्होंने पता कि यह दौर जो आ रहा है साढ़े लिए भी खतरनाक है। सवाल एक पूछा इस बहस के, सवाल यह पूछा जाएगा डॉक्टर मनमोहन सिंह के अर्थचारे से चुके सवालों का मोदी सरकार को जवाब है। इस सवाल से बहस करा, पैनल साढ़ा मौजूद है डॉक्टर पहला कर माहर के तौर पर साडा मौजूद रहेंगे। डॉक्टर गर्ग खरा इस करके सद्या क्योंकि पिंड बचाओ मुहिम की जो गल होंगी है, डॉक्टर गर्ग बहुत ज़्यादा उदों संजीदगी सोचते हैं, तो जो रूरल इनकम की गल हो खेतीबाड़ी के अर्थचारे की गल हो डॉक्टर गर्ग के विचार चलने बहुत जरूरी है। डॉक्टर गर्ग थोड़ा बहुत स्वागत है। रंजीता मेहता कांग्रेस के नुमाइंदे ने, कांग्रेस हुण बड़ी लंबी देर बाद डिबेट में आना शुरू किया, उन्हों का वैलकम करते हैं। डॉक्टर मनमोहन सिंह दे अटैक तो बाद आना शुरू किया, यह सवाल वखरा है, पर सवाल यह है डॉक्टर मनमोहन सिंह ने सवाल चुके क्यों है तो डॉक्टर मनमोहन सिंह दे बारे जिहड़े सवाल उठते रहे हैं उन्होंने कांग्रेस की जवाब देगी। डॉक्टर रंजीता मेहता जी थोड़ा बहुत स्वागत है। डॉक्टर मनमोहन सिंह तो प्रतिक्रिया जी मिली हैगी है, उसके बारे इन्होंने समझने की कोशिश करा। हरजीत सिंह भुल्लर भारतीय जनता पार्टी बुला रहे हैं, भुल्लर साहब तो समझने की कोशिश करा कि दौर के अर्थचारा सा गुजर रहा है, मंदी जोड़े दावे किए जा रहे उन्होंने दावों में भारतीय जनता पार्टी की केंद्र सरकार इन्ह दावों तू कि मानती हैगी है, जे नहीं मानती तो उस लिए इन्होंने को तर्क ही हैगी है। भुल्लर साहब थोड़ा बहुत स्वागत है।
ਪ੍ਰੋਫੈਸਰ ਮਨਜੀਤ ਸਿੰਘ ਪੋਲੀਟੀਕਲ ਐਨਲਿਸਟ ਦੇ ਤੌਰ 'ਤੇ ਸਾਡਾ ਮਜ਼ੂਰ ਰਹਿਣਗੇ। ਪ੍ਰੋਫੈਸਰ ਮਨਜੀਤ ਸਿੰਘ ਦੀ ਬੈਕਗਰਾਊਂਡ ਖੇਤੀਬਾੜੀ ਵੀ ਹੈ, ਇਕੋਨਮੀ ਵੀ ਹੈ ਅਤੇ ਜਿਹੜਾ ਸੋਸ਼ਲ ਸਟਰਕਚਰ ਹੈਗਾ ਉਹ ਵੀ ਇਹਨਾਂ ਦੀ ਬੈਕਗਰਾਊਂਡ ਹੈਗੀ ਆ। ਉਹਨਾਂ ਦੇ ਬਜਾਰੇ ਇਹ ਚੰਗੀ ਖੋਜ ਰੱਖਦੇ ਹੈਗੇ ਆ ਅਤੇ ਜਿਹੜਾ ਪਿੰਡਾਂ ਅਤੇ ਸ਼ਹਿਰਾਂ ਦਾ ਵਿੱਚ ਪਾੜਾ ਹੈਗਾ ਉਸ ਬਾਰੇ ਵੀ ਚੰਗੀ ਸਮਝ ਰੱਖਦੇ। ਇਸ ਕਰਕੇ ਪ੍ਰੋਫੈਸਰ ਮਨਜੀਤ ਸਿੰਘ ਨੂੰ ਸੱਦਿਆ ਹੈਗਾ। ਪ੍ਰੋਫੈਸਰ ਮਨਜੀਤ ਸਿੰਘ ਤੁਹਾਡਾ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਸਵਾਲ ਭੁੱਲਰ ਸਾਹਿਬ ਤੁਹਾਨੂੰ ਕਰੂੰਗਾ। ਭੁੱਲਰ ਸਾਹਿਬ, ਮੰਦੀ ਦਾ ਦੌਰ ਹੈ ਜਾਂ ਨਹੀਂ? ਦੇਖੋ, ਮੰਦੀ ਦਾ ਦੌਰ ਹੈ, ਇਹ 'ਚ ਕੋਈ ਡਾਊਟ ਨਹੀਂ ਹੈਗਾ। ਉੱਤੇ ਅਸੀਂ ਡਿਨਾਈ ਨਹੀਂ ਕਰ ਸਕਦੇ ਕਿ ਮੰਦੀ ਦਾ ਦੌਰ ਨਹੀਂ ਹੈਗਾ। ਔਰ ਕਿਉਂ ਆ ਗਿਆ ਇਸ ਮੰਦੀ ਦੇ ਦੌਰ ਦੀ ਆਉਣ ਦੀ ਜਿਹੜੀ ਵਜ੍ਹਾ ਹੈ, ਜਿਹੜੀ ਸਰਕਾਰ ਮਨਮੋਹਨ ਸਿੰਘ ਦੀ ਸੀ, ਜਿਹੜੀ ਅੱਜ ਉਹਨਾਂ ਨੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਕਿ ਮੰਦੀ ਆ ਗਈ ਹੈ ਜੀ, GDP ਡਾਊਨ ਚਲੀ ਗਈ ਹੈ। ਆਪਣੀ ਸਰਕਾਰ ਦੇ ਟਾਈਮ ਉਹਨਾਂ ਨੇ 2008 ਦੇ ਵਿੱਚ 53,917 ਕਰੋੜ ਦੇ ਕਰਜ਼ੇ ਦਿੱਤੇ। ਉਸ ਤੋਂ ਬਾਅਦ 2009 ਦੇ ਵਿੱਚ 60 ਲੱਖ ਦੇ ਕਰੀਬ, ਉਸ ਤੋਂ ਬਾਅਦ 66 ਲੱਖ 2009 ਦੇ ਵਿੱਚ ਹੋ ਗਏ। ਲੇਕਿਨ ਜਿਸ ਤਰ੍ਹਾਂ 2014 ਆਇਆ, 2014 ਦੇ ਵਿੱਚ ਜਾ ਕੇ ਉਹਨਾਂ ਨੇ ਆਲਮੋਸਟ 5 ਲੱਖ, ਜਿਹੜਾ 2009 ਤੋਂ ਲੈ ਕੇ 14 ਦੇ ਵਿੱਚ ਸੀਗਾ, 5 ਲੱਖ ਕਰੋੜ ਦੇ ਜਿਹੜੇ ਕਰਜ਼ੇ ਉਹਨਾਂ ਨੇ ਮੂੰਹ ਖੋਲਤਾ ਬੈਂਕਾਂ ਦੇ ਵੀ, ਸਾਰੇ ਲੋਕਾਂ ਨੂੰ ਵੰਡ ਦਿਉ ਤੁਸੀਂ, ਔਰ ਉਹ ਸਾਰੇ ਸਾਰੇ NPA ਹੋ ਗਏ ਹੁਣ 2015 ਦੇ ਵਿੱਚ। ਲੇਕਿਨ ਜਦੋਂ 2014 ਦੇ ਵਿੱਚ ਸਾਡੀ ਸਰਕਾਰ 15 ਸਰਕਾਰ ਆਈ ਹੈ, ਉਸ ਤੋਂ ਬਾਅਦ ਦੇ ਵਿੱਚ ਰਿਕਵਰੀ ਕਰਨੀ ਸ਼ੁਰੂ ਕੀਤੀ। 1 ਲੱਖ ਕਰੋੜ ਦੇ ਜਿਹੜੇ ਕਰਜ਼ੇ ਸੀਗੇ, ਜਿਹੜੇ NPA ਹੋਏ ਹੋਏ ਸੀ, ਉਹਨਾਂ ਨੂੰ ਰਿਕਵਰ ਕੀਤਾ ਗਿਆ। ਹੁਣ ਖੂਹ ਪੱਟ ਕੇ, ਟੋਆ ਪੱਟ ਕੇ ਤੁਸੀਂ ਦੇਸ਼ ਨੂੰ ਵਿੱਚ ਧਕੇਲ ਕੇ ਚਲੇ ਗਏ ਹੋ, ਅਤੇ ਉਸ ਤੋਂ ਬਾਅਦ ਅੱਜ ਤੁਸੀਂ ਆ ਕੇ ਅਰਜੀਤ ਭੁੱਲਰ, ਸਭ ਤੋਂ ਵੱਡੀ ਵਜ੍ਹਾ ਇਹੀ ਹੈ ਕਿ ਉਹਨਾਂ ਨੇ ਕਰਜ਼ੇ ਇੰਨੇ ਖੁੱਲੇ ਵੰਡੇ। ਬਿਲਕੁਲ, ਸਭ ਤੋਂ ਵੱਡੀ ਵਜ੍ਹਾ ਇਹੀ ਹੈ ਨੋਟਬੰਦੀ, ਕੋਈ ਵਜ੍ਹਾ ਨਹੀਂ ਨੋਟਬੰਦੀ, ਕੋਈ ਵਜ੍ਹਾ ਨਹੀਂ ਭੁੱਲਰ ਸਾਹਿਬ, ਨੋਟਬੰਦੀ ਕੋਈ ਵਜ੍ਹਾ ਨਹੀਂ। ਸਭ ਤੋਂ ਵੱਡੀ ਵਜ੍ਹਾ ਹੈ ਕਿ ਬੈਂਕਾਂ ਦਾ ਪੈਸਾ ਵਾਪਸ ਨਹੀਂ ਆ ਰਿਹਾ। ਪੈਸਾ ਵਾਪਸ ਨਹੀਂ ਆਏਗਾ ਤੇ ਬੈਂਕ ਦੁਬਾਰਾ ਅੱਗੇ ਫਰਦਰ ਕਰਜ਼ਾ ਦੇ ਨਹੀਂ ਸਕਦੇ। ਸਾਹਿਬ ਨੋਟਬੰਦੀ ਤੋਂ ਬਾਅਦ, ਸੁਣ ਲਓ, ਨੋਟਬੰਦੀ ਤੋਂ ਬਾਅਦ ਨਿਵੇਸ਼ 60% ਘਟਿਆ, 60%, 10 ਲੱਖ ਕਰੋੜ ਤੋਂ ਘਟ ਕੇ 4.25 ਕਰੋੜ ਤੇ ਆ ਗਿਆ। ਦੇਖੋ, ਨੋਟਬੰਦੀ ਤੋਂ ਬਾਅਦ ਵਿੱਚ ਬਹੁਤ ਵੱਡੀ, ਤੁਸੀਂ ਕਹਿੰਦੇ ਨੋਟਬੰਦੀ ਤੋਂ ਬਾਅਦ ਕ੍ਰਾਂਤੀ ਆ ਜੂਗੀ, ਪਤਾ ਨਹੀਂ ਕਿਹੜੀ ਕ੍ਰਾਂਤੀ ਤੁਸੀਂ ਗੱਲਾਂ ਕਰਦੇ ਸੀ। ਕ੍ਰਾਂਤੀ ਤੇ ਹੁਣ ਦੇਖੋ, ਮੈਂ ਨਾ ਤੁਸੀਂ ਨੋਟਬੰਦੀ ਦੇ ਜਸ਼ਨ ਮਨਾਉਂਦੇ ਪਏ, ਨੋਟਬੰਦੀ ਐਡੀ ਵਧੀਆ ਸੀ, ਜਸ਼ਨ ਮਨਾਉਣਾ ਕਿਉਂ ਨਹੀਂ ਮਨਾਉਂਦੇ? ਹਰ ਚੀਜ਼ ਦਾ ਤੁਸੀਂ ਜਸ਼ਨ ਮਨਾਉਂਦੇ ਹੋ, ਹਰ ਚੀਜ਼ ਦੇ ਸਮਾਗਮ ਰੱਖ ਲੈਂਦੇ ਆ, ਨੋਟਬੰਦੀ ਦਾ ਤੁਸੀਂ ਕੋਈ ਜਸ਼ਨ ਨਹੀਂ, ਕੋਈ ਸਮਾਗਮ ਨਹੀਂ। ਦੇਖੋ, ਨੋਟਬੰਦੀ ਦਾ ਜਸ਼ਨ ਅਸੀਂ ਮਨਾਉਂਦੇ ਹਾਂ, ਇਹ 'ਚ ਕਹਿਣ ਦੀ ਲੋੜ ਨਹੀਂ ਹੈਗੀ, ਅਸੀਂ ਮਨਾਉਂਦੇ ਨਹੀਂ ਹੈਗੇ। ਨੋਟਬੰਦੀ ਲੈ ਕੇ ਆਉਂਦੀ, ਉਹਦਾ ਇੱਕ ਇਫੈਕਟ ਜ਼ਰੂਰ ਆਇਆ, ਲੇਕਿਨ ਸਭ ਤੋਂ ਵੱਡਾ ਇਫੈਕਟ ਜਿਹੜਾ ਆਇਆ, ਜਿਹੜਾ ਕਰਜ਼ੇ ਵਾਪਸ ਨਹੀਂ ਆ ਰਹੇ, ਜਿਹੜੇ NPA ਹੋ ਗਏ, 1,000,000,000 ਕਰੋੜ ਰੁਪਈਆ ਜਿਹੜਾ ਹੈਗਾ ਲੋਕਾਂ ਦਾ, ਮਨਮੋਹਨ ਸਿੰਘ ਖੁਦ ਜ਼ਿੰਮੇਵਾਰ ਹੈ। ਬਿਲਕੁਲ ਜ਼ਿੰਮੇਵਾਰ ਨੇ ਰਜਿਤਾ ਮਹਿਤਾ, ਡਾਕਟਰ ਮਨਮੋਹਨ ਸਿੰਘ ਖੁਦ ਜ਼ਿੰਮੇਵਾਰ ਹੈ। ਮੈਂ ਪਹਿਲਾਂ ਹੀ ਇੰਟਰੋਡਕਸ਼ਨ ਵਿੱਚ ਵੀ ਕਿਹਾ ਸੀ, ਉਹਨਾਂ 'ਤੇ ਵੀ ਸਵਾਲ ਉੱਠਦੇ ਪਏ ਹੈਗੇ ਆ, ਉਹਨਾਂ ਦਾ ਕੀ ਜਵਾਬ ਦਿਓਗੇ? ਭਾਰਤੀ ਜਨਤਾ ਪਾਰਟੀ ਸਵਾਲ ਚੁੱਕ ਲਈ ਹੈ। ਦੇਖੀਏ, ਬਹੁਤ ਹਾਸੀ ਆਉਂਦੀ ਹੈ ਜਦ ਇਹੋ ਜਿਹੇ ਤਰਕ ਦੇ ਕੇ ਆਪਣੇ ਕੁਤਰਕਾਂ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅੱਜ ਕਾਗਜ਼ ਬੋਲਦੇ ਆ, ਜਦੋਂ ਤੁਹਾਡੀ ਵਾਰੀ ਆਏਗੀ ਮੈਂ ਨਹੀਂ ਬੋਲਾਂਗੀ। ਅਗਰ ਡਿਬੇਟ ਨੂੰ ਸੁਚਾਰੂ ਰੂਪ ਨਾਲ ਚਲਾਉਣਾ, ਵਰਨਾ ਤਾਂ ਫਿਰ ਮੈਂ ਨਾ ਤੁਹਾਨੂੰ ਬੋਲਣ ਦੇਵਾਂ, ਨਾ ਤੁਸੀਂ ਮੈਨੂੰ ਬੋਲਣ ਦੇਵਾਂ, ਡਿਬੇਟ ਨਹੀਂ ਚੱਲ ਪਾਏਗੀ। ਦੇਖਿਓ, ਮੰਦੀ ਦੇ ਦੌਰ ਨੂੰ ਬਹੁਤ ਦੇਰ ਤੱਕ ਛੁਪਾਉਣ ਦੀ ਕੋਸ਼ਿਸ਼ ਕੀਤੀ ਭਾਜਪਾ ਦੀ ਸਰਕਾਰ ਨੇ, ਪਰ ਇਹ ਤਮਾਮ ਕੋਸ਼ਿਸ਼ਾਂ ਛੁਪਾਉਣ ਦੀਆਂ ਸੀਗੀਆਂ ਜਿਹੜੀਆਂ ਉਜਾਗਰ ਤਦ ਹੋ ਗਈ ਜਦ GDP ਗਰੋਥ ਰੇਟ ਘੱਟ ਕੇ 5% ਰਹਿ ਗਈ। ਅੱਜ ਇਹ ਦੇਖੋ ਕਿ ਜਿੰਨੇ ਵੀ ਬੇਰੁਜ਼ਗਾਰ ਫੌਜ ਹੈ ਉਹ ਚਿੱਕਾਂ ਮਾਰ ਕੇ ਕਹਿ ਰਹੀ ਹੈ ਕਿ ਸਾਡੇ ਕੋਲ ਕੰਮ ਨਹੀਂ ਹੈ। ਅੱਜ ਜਿੰਨੇ ਵੀ ਵਪਾਰੀਆਂ ਦੇ ਉੱਪਰ ਬੋਝ ਹੈ ਉਹ ਇਹ ਦੱਸ ਰਿਹਾ ਹੈਗਾ ਕਿ ਸਾਡੇ ਕੋਲ ਪੂੰਜੀ ਨਹੀਂ ਹੈ, ਔਰ ਜਿੰਨੇ ਦੁਕਾਨਦਾਰ ਉਹਨਾਂ ਦੀ ਦੁਕਾਨ ਖਾਲੀ ਦੁਕਾਨਾਂ ਇਹ ਚਿੱਕਾਂ ਮਾਰ ਕੇ ਕਹਿ ਰਹੀਆਂ ਹੈਗੀਆਂ ਕਿ ਮੰਗ ਨਹੀਂ ਹੈ। ਅੱਜ ਅਰਥ ਵਿਵਸਥਾ ਦੀ ਹਾਲਾਤ ਹੋਏ ਕਿਸ ਕਰਕੇ? ਕਿਉਂਕਿ ਨਾ ਤਾਂ ਪੂੰਜੀ ਹੈ, ਨਾ ਮੰਗ ਹੈ, ਨਾ ਕੰਮ ਹੈ, ਔਰ ਤਿੰਨਾਂ ਦਾ ਕਾਰਨ ਕੀ ਹੈ? ਸਿਰਫ ਔਰ ਸਿਰਫ ਮੋਦੀ ਜੀ ਦੇ ਕੀਤੇ ਹੋਏ ਸੈਲਫ ਸੈਂਟਰਡ ਕੰਮ, ਜਿਨ੍ਹਾਂ ਨੂੰ ਉਹਨਾਂ ਨੇ ਸੋਚਿਆ ਸੀ ਮੈਂ ਕਰਾਂਗਾ ਅਤੇ ਪਤਾ ਨਹੀਂ ਕਿਹੜੀ ਤੋਪ ਚਲਾ ਦਾਂਗਾ। ਉਹਨਾਂ ਨੂੰ ਇਹ ਨਹੀਂ ਪਤਾ ਸੀਗਾ ਕਿ ਅਰਥ ਵਿਵਸਥਾ ਦੀ ਇਹ ਹਾਲਤ ਖੜ ਦੇਣਗੇ ਕਿ ਕਮਰ ਟੁੱਟੀ ਤਾਂ ਪਹਿਲੀ ਤੁਸੀਂ ਆਉਣ ਤੋਂ ਬਾਅਦ ਤੋੜਤੀ ਹੈ, ਉਸ ਤੋਂ ਬਾਅਦ ਬੰਦਾ ਸਿੱਧਾ ਕਿਵੇਂ ਖੜਾ ਹੋਊਗਾ ਇਹ ਬੰਦਾ ਹੀ ਜਾਣੇਗਾ। ਅੱਜ ਤੁਸੀਂ ਹਾਲਾਤ ਦੇਖੋ ਕਿ ਇੰਨੇ ਚਿੰਤਾਜਨਕ ਹਾਲਾਤ ਹੈਗੇ ਨੇ ਕਿ RBI ਕੋਲੋਂ 1,76,000 ਕਰੋੜ ਦਾ ਕਰਜ਼ ਜੋ ਹੈ, ਜਦੋਂ ਪਿੱਛੇ ਵਾਲੇ ਆਪਣੇ RBI ਦੇ ਗਵਰਨਰ ਊਰਜਿਤ ਪਟੇਲ ਨੇ ਮਨਾ ਕਰਤਾ ਤਾਂ ਉਹਨਾਂ ਨੂੰ ਰਿਜ਼ਾਈਨ ਕਰਨਾ ਪੈ ਗਿਆ, ਤਾਂ ਆਪਣਾ ਨਵਾਂ ਬੰਦਾ ਲਿਆ ਕੇ ਸਭ ਕੁਝ ਮੈਨੇਜ ਕਰਾਇਆ ਜਾ ਰਿਹਾ। ਉਹਦੇ ਬਾਵਜੂਦ ਵੀ ਅੱਜ ਅਰਥ ਵਿਵਸਥਾ ਦੀ ਇਹ ਹਾਲਾਤ ਹੈ ਕਿ ਪੂਰੇ ਦੇਸ਼ ਦੇ ਵਿੱਚ ਭਾਰਤ ਦੀ ਚਰਚਾ ਹੋ ਰਹੀ ਹੈ ਕਿ ਕਿਵੇਂ ਅਸੀਂ ਉੱਪਰ ਹੋਵਾਂਗੇ। GST ਔਰ ਨੋਟਬੰਦੀ ਦੋ ਐਸੇ ਚੀਜ਼ਾਂ ਸੀਗੀਆਂ ਜਿਹੜੇ ਕਿ ਇਹਨਾਂ ਨੇ ਲਾਗੂ ਕੀਤੀਆਂ, ਉਹ ਬਿਨਾਂ ਸੋਚੇ ਸਮਝੇ ਲਾਗੂ ਕੀਤੀਆਂ, ਜਿਹਦੇ ਕਰਕੇ ਅੱਜ ਅਸੀਂ ਇਸ ਹਾਲਾਤ ਦੇ ਵਿੱਚ ਪਹੁੰਚ ਚੁੱਕੇ ਹਾਂ। ਇਹ ਕਹਿੰਦੇ ਨੇ ਕਿ ਬੈਂਕਾਂ ਦੇ ਕਰਜ਼ੇ NPA ਹੋ ਰਹੇ ਨੇ, ਇਸ ਕਰਕੇ ਕੰਮ ਹੋ ਰਿਹਾ ਹੈ। ਇਹਨਾਂ ਨੂੰ ਇਹ ਪੁੱਛੋ ਕਿ ਪਿਛਲੇ 1 ਸਾਲ ਦੇ ਵਿੱਚ, ਪਿਛਲੇ 3 ਮਹੀਨਿਆਂ ਦੇ ਵਿੱਚ ਅਗਰ ਤੁਹਾਨੂੰ ਮੈਂ ਆਂਕੜੇ ਦੇਵਾਂਗੀ ਕਿ ਕਿੰਨੇ ਬੈਂਕ ਦੇ ਕਰਪਟ ਔਰ ਫਰੋਡ ਦੇ ਕੇਸ ਇਹਨਾਂ ਦੀ ਸਰਕਾਰ ਦੇ ਦੌਰਾਨ ਆਏ ਨੇ, ਤਾਂ ਇਹ ਸੁਣ ਕੇ ਹੈਰਾਨ ਹੋ ਜਾਣਗੇ। ਚਲੋ ਠੀਕ ਹੈ, ਪ੍ਰਸਮਜੀਤ ਸਿੰਘ ਉਹ ਕਹਿ ਰਹੇ ਇਹ ਵਜ੍ਹਾ ਹੈਗੀ ਹੈ ਕਾਂਗਰਸ ਸਰਕਾਰ, UPA ਗੌਰਮੈਂਟ, ਉਹ ਵਜ੍ਹਾ ਹੈਗੀ ਹੈ ਜਿਹਦੇ ਕਰਕੇ ਜਿਹੜਾ ਖੱਪਾ ਹੈ ਪੂਰਿਆ ਨਹੀਂ ਜਾ ਰਿਹਾ ਹੈਗਾ। ਪ੍ਰਸਮਜੀਤ ਸਿੰਘ,
असल वजह की है? देखो उदों तो एक गल तो बड़ी साफ है ना कि मनमोहन सिंह ने जी डी पी जी ग्रॉस डोमैसटिक प्रोडक्शन है इस लैवल पर बचाई जी ना उदो पहला कदी सी ना उदो बाद है। ये तो एक फैक्ट आ एक तो सारे को नहीं कि वो अंकड़े कुछ छुपाए गए थे। हूँ मैनू लगता कि जी बीजेपी की इस वे सारी टीम है जी रूल कर रही है उन्हां कोल राजनीतिक सत्ता इकट्ठी करन दी महारत तो बड़ी तकड़ी हैगी पर इकोनमी चलाउण दी महारत है नहीं। उहो ही कारण आ क्योंकि इकोनॉमिक्स दे जिहड़े कोई मैक्रो इकोनॉमिक्स दे अपने रूल्स हुंदे आ और उहदे इंटरनेशनल रिलेशनस दे भी फॉलो आउट हुंदे आ उस नूं उह सांभ नहीं पा रहे ना समझ पा रहे आ और उहदे ते अपनी राजनीतिक सोच नूं दबा के ला के उत्ते मड़ के जबरदस्ती मड़ के उधर नूं चलाया जा रहा। हुण जिहड़ा सॉरी RBI तो पैसे लैने सीगे बार बार ना होने तो बाद भी जो पैसे कढ़ा ले आ जबकि चाहिदा यह हैगा कि 16% जिहड़ी आ सिक्योरिटी बफर जिहड़ा वो RBI दा चाहिदा आइडियली 6.6% सी इन्होंने घटा के 5.5% कर दिता। इहदा मतलब यह है कि RBI नूं जिहड़ा कि साडा बैकअप आ इन्ना कमजोर कर दिता हैगा इस वेले कि जे उन्होंने बाहरों हुण लोन साडी फॉरन करंसी भी घट रही है जिहड़ा जिहड़ा जिहड़ी जिहदे नाल असीं ट्रेड करना आ वो घटन दा इहदा मतलब सानूं लोन लैने पैणगे जे लोन लैने पैणगे तो उहदे ते इंट्रस्ट ज़्यादा देना पऊगा क्योंकि RBI की क्रैडिबिलिटी जिहड़ी आ असीं डाउन करती। इस करके ये चीज़ां जिहड़ियां बरीकी दियां जिहड़ियां साडे ऑर्डिनरी मेरे वर्गे टीचरां नूं समझ पैंदियां जिहड़े इहनां दे थिंक ना ये नीति योग नूं मन्नण ना किसी अपने नूं मन्नण उहदी उहनां दे सजेशन भी एक पासे इसे तरीके नाल डॉक्टर मनमोहन सिंह दी है हुण कितनी मन्नण डॉक्टर मनमोहन सिंह मेरा ख्याल है कि मन्नणगे मुन्नणगे तो नहीं वैसे चुप करके जो पिछला बजट बने जाके मिल के आए हैं मोदी जी भी मिल के आया है अपनी फाइनेंस मिनिस्टर भी उन्होंने मिल के आई है पर मैं लगता नहीं अच्छा जेड़ा जेड़े उन्होंने सजेशन दिए वो तो विदड्रॉ रिट्रैक्ट कर गए हूँ सारे जो हूँ फैसले हर तीसरे दिन प्रेस कॉन्फ्रेंस हो रही है कादे लिए हो रही है। ठीक है मैं छोटा ब्रेक ले ला बिल्कुल बिल्कुल छोटा ब्रेक लेने ब्रेक तो वापस आना है। कंजप्शन ग्रोथ एग्रीकल्चर ग्रोथ उनके विच भी बहुत बड़ा असर पिया है तो जो उनते असर हो जाए जो एग्रीकल्चर असी ना समझिए कुछ खेतीबाड़ी ना समझिए जो 5% तो उपर खेतीबाड़ी की विकास दर हो जो 2% आ जाए फिर सवाल पूछने लाजमी हो जाते हैं। 5 ट्रिलियन टारगेट तुम रूरल एरिए रूरल इनकम को पासे करके किमें लै सकते हो ब्रेक तो वापस आके सवाल डाटा गर्ग तो हो जाओ। सवाल एक पुछने वाला सवाल असं पूछ रहे हैं डॉक्टर मनमोहन सिंह के अर्थचारे से चुके सवालों का मोदी सरकार को एक ही जवाब है डॉक्टर गर्ग कंजप्शन ग्रोथ एग्रीकल्चर ग्रोथ मैं दो सवाल छड़ के गया सी तुहाडे लई की जवाब है? देखो गल यह है KP जी भी 70% जी आबादी है वो पिंडा तो बहुता एग्रीकल्चर एंड एनीमल हसबेंडरी के उत्ते मच्छी पालन के उत्ते समुद्र के जो कंडे च ने इस तरह की आबादी है जेडे इनफॉर्मल सैक्टर है ज़्यादा वो उदेविच ईवन कभी खेती दे विच तकरीबन 35% तो पंजाब दे विच बाकी देश दे विच तकरीबन 45% जिहड़ी वर्कफोर्स है वो भी खेती च लगी हुई है। अर्थचारे दा एक बेसिक जिहड़ा मूल नियम है जद असीं उसनूं देखदे हां वो यह है भी उत्पादन ग्रो जिहनूं असीं कहिंदे आ प्रोडक्शन प्रोडक्शन किन्नी हो रही है उन्होंने खरीदने वाले किन्ने ने मंदी की होंगी है मंदी च नहीं भी प्रोडक्शन नहीं हो रही मंदी च प्रोडक्शन हो के स्टोर भर जाते हैं खरीदने वाला नहीं होंगे जिवें मैडम ने कहा है दुकान खाली पई है उस बंदा ही नहीं जा रहा गाहक ही नहीं जा रहा क्यों नहीं जा रहा क्योंकि उसको पैसा नहीं है किसी ने कपड़ा खरीदना है किसी ने जुत्ता खरीदना है किसी ने कोई व्हीकल खरीदना है किसी ने कोई खाण पीन का समान खरीदना है किसी ने कोई घर बनाना है किसी ने कोई भी तरह तरह दी चीज़ां ने जिहड़ियां ਉਹ ਫਿਰ ਕੰਜ਼ੰਪਸ਼ਨ ਲੋਕ ਘਟਾਉਂਦੇ ਨੇ ਅਤੇ ਜਦ ਉਹ ਖਰੀਦਦੇ ਨਹੀਂ ਤਾਂ ਉਹਦੇ ਦੋ ਨੁਕਸਾਨ ਹੁੰਦੇ ਨੇ ਇੱਕ ਤਾਂ ਕਿਉਂਕਿ ਮਾਲ ਵਾਫਰ ਪਿਆ ਰਹਿੰਦਾ ਵਿਕਦਾ ਨਹੀਂ ਅਤੇ ਫਿਰ ਜਿਹੜੀ ਇੰਡਸਟਰੀ ਆ ਉਹ ਪੈਦਾ ਨਹੀਂ ਕਰਦੀ ਮਾਲ ਪੈਦਾ ਨਹੀਂ ਕਰਦੀ ਤਾਂ ਉਹ ਛਾਂਟੀ ਕਰਦੀ ਹੈ ਅਤੇ ਦੂਜੇ ਪਾਸੇ ਕਿਉਂਕਿ ਮਾਲ ਨਹੀਂ ਵਿਕ ਰਿਹਾ ਉਹ ਟੈਕਸ ਨਹੀਂ ਇਕੱਠਾ ਹੁੰਦਾ ਸਰਕਾਰ ਦਾ ਰੈਵਨਿਊ ਘਟਦਾ ਇਹ ਦੂਜਾ ਪਾਰਟ ਆਉਂਦਾ ਤੀਜੇ ਪਾਸੇ ਕਿਉਂਕਿ ਮਾਲ ਨਹੀਂ ਵਿਕ ਰਿਹਾ ਜਿਹੜੇ ਕੱਚਾ ਮਾਲ ਤਿਆਰ ਕਰਨ ਵਾਲੇ ਨੇ ਚਾਹੇ ਉਹ ਕੋਲਾ ਹੈ ਚਾਹੇ ਉਹ ਕਣਕ ਹੈ ਚਾਹੇ ਕੋਈ ਹੋਰ ਚੀਜ਼ ਹੈ ਚਾਹੇ ਫਰੂਟ ਨੇ ਉਹਨਾਂ ਦਾ ਮਾਲ ਨਹੀਂ ਵਿਕਦਾ ਉਹ ਹੋਰ ਮੰਦੀ 'ਚ ਜਾਂਦੇ ਨੇ ਸੋ ਇਹ ਇੱਕ ਵਿਸ਼ੇਸ਼ ਸਰਕਲ ਬਣ ਜਾਂਦਾ ਹੈ ਜਿਹੜਾ ਮੰਦੀ 'ਚ ਜਾਂਦਾ ਹੈ ਅਤੇ ਖੇਤੀ ਉਹਦੇ ਵਿੱਚ ਬਹੁਤ ਅਹਿਮ ਕੰਸਟਰਕਸ਼ਨ ਉਹਦੇ 'ਚ ਅਹਿਮ ਸੈਕਟਰ ਸੀ ਪਿਛਲੇ ਸਮੇਂ ਦੇ ਵਿੱਚ ਇਹ ਦੋਨਾਂ ਦੇ ਵਿੱਚ ਹੀ ਇੰਨੀ ਜ਼ਿਆਦਾ ਗਿਰਾਵਟ ਆ ਗਈ ਕਿ ਅੱਜ ਸਾਡੀ ਇਸ ਨੂੰ ਕਿਉਂਕਿ ਖੇਤੀ ਨੂੰ ਬਿਲਕੁਲ ਹੀ ਪਿੱਛੇ ਤੋਂ ਕਹਿਣ ਨੂੰ ਜਿੰਨਾ ਮਰਜ਼ੀ ਕਹੋ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ ਤਿੱਗਣੀ ਕਰਾਂਗੇ ਖੇਤੀ ਦੇ ਉੱਤੇ ਇਸ ਸਰਕਾਰ ਨੇ ਈਵਨ ਸਾਡੇ ਪੰਜਾਬ 'ਚ ਅਸੀਂ ਕਹਾਂਗੇ ਜਿਹੜੀ ਪੰਜਾਬ ਦੀ ਮੌਜੂਦਾ ਸਰਕਾਰ ਹੈ ਖੇਤੀ ਦੇ ਉੱਤੇ ਜਿੰਨੀ ਕੰਸਨਟ੍ਰੇਸ਼ਨ ਦੀ ਲੋੜ ਸੀ ਉਹ ਨਹੀਂ ਕਰੀ ਗਈ ਉਹਦਾ ਕਾਰਨ ਇਹ ਹੋਇਆ ਕਿ GDP ਦੇ ਵਿੱਚ ਇੱਕ ਖੇਤੀ ਵਾਲਾ ਪਾਸਾ ਉੱਡ ਗਿਆ ਦੂਜੇ ਪਾਸੇ ਇੰਡਸਟਰੀ 'ਚ
ਜਿਵੇਂ ਪਹਿਲਾਂ ਸਾਈਕਲ ਜਿਹੜਾ ਹੁੰਦਾ ਸੀ ਉਹ ਇਹ ਮੰਨਿਆ ਜਾਂਦਾ ਸੀ ਵੀ ਜਿਹੜਾ ਚਲੋ ਆਮ ਬੰਦਾ ਸਾਈਕਲ ਖਰੀਦਦਾ ਹੈ ਉਹ ਇੱਕ ਬੈਰੋਮੀਟਰ ਸੀ ਇਹ ਮਿਹਨਤ ਦਾ ਕਿ ਕਿੰਨਾ ਕੁ ਇਹ ਮਾਪਦੰਡ ਹੈ। ਹੁਣ ਉਹ ਟੂ ਵੀਲਰ ਜਿਹੜਾ ਉਹ ਸਕੂਟਰ ਵਗੈਰਾ ਹੋ ਗਿਆ, ਜੇ ਸਕੂਟਰਾਂ ਦੀ ਸੇਲ ਤੁਹਾਡੀ ਤੀਜਾ ਹਿੱਸਾ ਘੱਟ ਗਈ ਤਾਂ ਇਹ ਤੋਂ ਪਤਾ ਲੱਗਦਾ ਵੀ ਲੋਕਾਂ ਦੇ ਕੋਲ ਪੈਸੇ ਨਹੀਂ ਹੈਗੇ ਲੋਕਾਂ ਦੇ। ਮੈਨੂਫੈਕਚਰਿੰਗ ਗਰਗ ਸਾਹਿਬ 0.6% ਹੈ ਜਿਹੜਾ ਸਾਡੀ ਗਰੋਥ ਰੇਟ। ਹਾਂ ਮੈਂ ਉਸੇ 'ਚ ਆ ਰਿਹਾ, ਮੈਂ ਉਸੇ 'ਚ ਆ ਰਿਹਾ। ਜਿਹੜੀ ਕਿ ਇਸੇ ਤਮਾਈ ਦੇ ਵਿੱਚ 12.1 ਸੀ। ਹਾਂ ਤੀਜੀ ਮੈਂ ਗੱਲ ਜਿਹੜੀ ਕਹਿ ਰਿਹਾ ਉਹ ਇਹ ਹੈ ਕਿ ਇਸ ਤੋਂ ਅੱਗੇ ਹੁੰਦਾ ਸਾਡਾ ਮੈਨੂਫੈਕਚਰਿੰਗ ਸੈਕਟਰ, ਪ੍ਰਾਇਮਰੀ ਸੈਕਟਰ ਕਹਿੰਦੇ ਅਸੀਂ ਐਗਰੀਕਲਚਰ ਨੂੰ, ਇਹਨੂੰ ਇੰਡਸਟਰੀ ਨੂੰ ਕਹਿੰਦੇ ਸੈਕੰਡਰੀ ਸੈਕਟਰ। ਸੈਕੰਡਰੀ ਸਾਡਾ ਮੈਨੂਫੈਕਚਰਿੰਗ ਸੈਕਟਰ ਤੁਸੀਂ ਦੱਸ ਹੀ ਦਿੱਤਾ ਅੰਕੜਾ ਵੀ ਕਿੰਨਾ ਥੱਲੇ ਆ ਗਿਆ, 25 ਗੁਣਾ ਥੱਲੇ ਆ ਗਿਆ, ਯਾਨੀ ਕਿ 0.6 'ਤੇ ਆ ਗਿਆ 12 ਤੋਂ। ਇਸ ਤੋਂ ਅੱਗੇ ਸਾਡਾ ਸਰਵਿਸ ਸੈਕਟਰ ਸੀ, ਸਰਵਿਸ ਸੈਕਟਰ ਦੇ ਵਿੱਚ ਵੀ ਹੁਣ ਸਭ ਤੋਂ ਵੱਡਾ ਦੁਖਾਂਤ ਹੋਇਆ ਵੀ ਹੁਣ ਸਰਵਿਸ ਸੈਕਟਰ ਵੀ ਥੱਲੇ ਆ ਗਿਆ। ਸਰਵਿਸ ਸੈਕਟਰ ਦੇ ਰਾਹੀਂ ਲੋਕਾਂ ਕੋਲ ਪੈਸੇ ਜਾਂਦੇ ਸੀ ਤਨਖਾਹਾਂ ਦੇ ਜਾਂ ਹੋਰ, ਉਹਨਾਂ ਰਾਹੀਂ ਉਹ ਸਮਾਨ ਖਰੀਦਦੇ ਸੀ, ਉਹਨਾਂ ਰਾਹੀਂ ਬਾਜ਼ਾਰ ਵਿੱਚ ਵਿਕਰੀ ਹੁੰਦੀ ਸੀ, ਉਹਨਾਂ ਰਾਹੀਂ ਨਵਾਂ ਮਾਲ ਬਣਦਾ ਸੀ, ਉਹ ਵੀ ਘੱਟ ਗਿਆ। ਸੋ ਅਸੀਂ ਇਕੋਨਮੀ ਦੇ ਜਿਹੜੇ 3 ਥੰਮ ਨੇ, ਚਾਹੇ ਉਹ ਪ੍ਰਾਇਮਰੀ, ਚਾਹੇ ਉਹ ਸੈਕੰਡਰੀ ਇੰਡਸਟਰੀ ਹੋ ਗਈ, ਚਾਹੇ ਉਹ ਟਰਸ਼ਰੀ ਹੋ ਗਿਆ ਜਿਹ 'ਚ ਅਸੀਂ ਕਹਿੰਦੇ ਹਾਂ ਸੇਵਾਵਾਂ, ਉਹ ਸਾਰੇ ਥੱਲੇ ਗਏ ਨੇ। ਇਸ ਕਰਕੇ ਇਹ ਕਹਿਣਾ ਕਿ ਜੀ ਉਹ ਬੈਂਕਾਂ ਦੇ ਕਰਜ਼ਾ ਇੰਨਾ ਚਲਾ ਗਿਆ ਸੀ ਤਾਂ ਹੈ, ਉਹ ਇਸ ਗੱਲ ਕਰਕੇ ਉਹ ਵੱਡਾ ਕਾਰਨ ਇਹ ਹੋਇਆ ਕਿ ਸਾਡੀ ਜਿਹੜੀ ਇਕੋਨਮੀ ਹੈ ਉਹ ਨੋਨ ਫਾਰਮਲ ਇਕੋਨਮੀ, ਇਨਫਾਰਮਲ ਇਕੋਨਮੀ ਜ਼ਿਆਦਾ ਸੀ। ਉਸ ਇਨਫਾਰਮਲ ਇਕੋਨਮੀ ਨੂੰ ਅਸੀਂ ਵੈਸਟ ਦੀ ਨਕਲ ਕਰਕੇ, ਹਾਲਾਂਕਿ ਵੈਸਟ ਨੇ ਵੀ ਉੱਨੀ ਨਹੀਂ ਕਰੀ, ਈਵਨ ਅਮਰੀਕਾ ਨੇ ਉੱਨੀ ਡਿਜੀਟਲ ਨਹੀਂ ਕਰੀ, ਅਸੀਂ ਸੋ ਕਾਲਡ ਡਿਜੀਟਲ ਦਾ ਨਾਂ ਦੇ ਕੇ ਨੋਟਬੰਦੀ ਕਰਕੇ ਉਹਦੇ ਵਿੱਚ ਇਨਫਾਰਮਲ ਸੈਕਟਰ ਨੂੰ ਮਾਰਨਾ ਸ਼ੁਰੂ ਕਰਤਾ। ਉਹ ਇੰਨਾ ਮਰਿਆ ਸ਼ੁਰੂ 'ਚ ਕਈ ਵਾਰੀ ਜਿਵੇਂ ਬੰਦੇ ਨੂੰ ਬੁਖਾਰ ਹੁੰਦਾ ਉਹ ਬਚ ਵੀ ਜਾਂਦਾ ਥੋੜ੍ਹਾ ਜਿਹਾ, ਉਦੋਂ ਉਹਦੇ ਸਰੀਰ 'ਚ ਤਾਕਤ ਹੁੰਦੀ ਹੈ, ਪਰ ਜਦ ਉਹ ਲੰਮਾ ਦੌਰ ਚੱਲਦਾ ਉਦੋਂ ਫਿਰ ਉਹ ਨਿਰਾਲ ਥੋੜ੍ਹੇ ਬੁਖਾਰ ਨਾਲ ਵੀ ਹੋਵੇ। ਤੁਹਾਨੂੰ ਲੱਗਦਾ ਕਿ ਨੋਟਬੰਦੀ ਸਭ ਤੋਂ ਵੱਡੀ ਵਜ੍ਹਾ? ਮੈਂ ਇਹ ਮੰਨਦਾ ਵੀ ਨੋਟਬੰਦੀ ਜਿਹੜੀ ਆ ਉਹਦੇ ਇੰਪੈਕਟ ਹੋਣ ਆ ਰਿਹਾ ਸਾਹਮਣੇ। ਠੀਕ ਹੈ, ਬੋਲੋ ਸਰ, ਨੋਟਬੰਦੀ ਸਭ ਤੋਂ ਵੱਡੀ ਵਜ੍ਹਾ? ਦੇਖੋ ਇਕੱਲੀ ਨੋਟਬੰਦੀ ਮੈਂ ਪਹਿਲਾਂ ਵੀ ਕਿਹਾ ਕਿ ਨਹੀਂ ਵਜ੍ਹਾ ਹੈਗੀ, ਜੀਐਸਟੀ ਦੇ ਜੀਐਸਟੀ ਵਿੱਚ ਕਲੈਕਸ਼ਨ ਜਿਹੜੀ ਹੁਣ ਘਟੀ ਆ ਉਹ ਵੀ ਤੁਸੀਂ ਅੰਕੜੇ ਦੇਖ ਲਓਗੇ, ਮੈਂ ਸਾਰੇ ਅੰਕੜੇ ਦੱਸੂਗਾ ਤਾਂ ਮੇਰਾ ਦਰਸ਼ਕ ਵੀ ਸਾਡੇ ਕਨਫਿਊਜ਼ ਹੋ ਜਾਣਗੇ। ਮੈਂ ਦੱਸਦਾ ਜਦੋਂ ਤੁਸੀਂ ਬੈਂਕਾਂ ਦਾ ਪੈਸਾ ਸਾਰਾ ਮਾਰਕੀਟ ਵਿੱਚ ਸਟਵਾਤਾ ਔਰ ਉਸ ਤੋਂ ਬਾਅਦ ਐਸੇ ਲੋਕਾਂ ਨੂੰ ਦਿੱਤਾ ਜਿਹੜੇ ਲੋਕ ਦੇਸ਼ ਛੱਡ ਕੇ ਭੱਜੇ ਜਾਂ ਜਿਹੜੇ, ਤੁਸੀਂ ਤਾਂ ਕਹੇ ਸਾਰੇ ਵਾਪਸ ਲੈ ਕੇ ਆਉਣੇ, ਅਸੀਂ 1,00,000 ਕਰੋੜ ਰੁਪਏ ਵਾਪਸ ਲਿਆ, ਇਹ ਨਹੀਂ ਕਿ ਨਹੀਂ ਲੈ ਕੇ ਆਉਂਦਾ ਸੀ ਵਾਪਸ, ਪਿਛਲੀ ਸਰਕਾਰ ਦੇ 1,00,000 ਕਰੋੜ ਰੁਪਇਆ ਜਿਹੜਾ ਵਾਪਸ ਆਇਆ, ਕੁਰਕੀ ਕੀਤੀ ਗਈ ਉਹਨਾਂ ਘਰਾਂ ਦੀ, ਫੈਕਟਰੀਆਂ ਦੀ, ਹੋਰ ਚੀਜ਼ਾਂ ਦੀ, ਉਹਨਾਂ ਨੂੰ ਵੇਚਿਆ ਵੀ ਗਿਆ, ਆਕਸ਼ਨਾਂ ਵੀ ਹੋਈਆਂ ਔਰ ਪੈਸਾ ਵਾਪਸ ਲਿਆ ਗਿਆ ਔਰ ਬਾਕੀ ਪੈਸਾ ਵੀ ਵਾਪਸ ਲੈਣ ਦੀਆਂ ਸਾਰੇ ਜਿਹੜੇ ਹੈਗੇ ਕੰਮ ਚੱਲ ਰਿਹਾ ਉੱਤੇ। ਇਕੱਲਾ ਨਿਰਾ ਪੂਰਾ ਆਪਾਂ ਇਹ ਕਹਿ ਦਈਏ ਕਿ ਜੀ ਨੋਟਬੰਦੀ ਕਰਕੇ ਨੁਕਸਾਨ ਹੋਇਆ, ਜਦੋਂ ਪੈਸਾ ਹੀ ਵਾਪਸ ਨਹੀਂ ਆ ਰਿਹਾ ਬੈਂਕਾਂ ਦੇ ਕੋਲ, ਬੈਂਕ ਅੱਗੇ ਫਰਦਰ ਕਰਜ਼ਾ ਨਹੀਂ ਦੇ ਸਕਦੇ, ਬੈਂਕ ਅੱਗੇ ਫਰਦਰ ਜਿਹੜੇ ਨਵੇਂ, ਤੁਸੀਂ ਬੈਂਕਾਂ ਦਾ ਵਾਰ ਵਾਰ ਜ਼ਿਕਰ ਕਰਦੇ ਹੋ, ਮੈਂ ਬੈਂਕਾਂ ਬਾਰੇ ਲੱਗਦਾ ਚੰਗੀ ਤਰ੍ਹਾਂ ਪੜ੍ਹ ਕੇ ਆਏ, ਤੁਸੀਂ ਬੈਂਕ ਦਾ ਰਲੇਵਾਂ ਕਰਕੇ ਸਭ ਕੁਝ ਦਰੁਸਤ ਹੋ ਜੂਗਾ, ਕਿਹੜੇ ਅੰਕੜੇ ਬਦਲੋਗੇ ਤੁਸੀਂ? ਦੇਖੋ ਰਲੇਵਾਂ ਕਰਨ ਦਾ ਸਿਰਫ ਇਹ ਫਾਇਦਾ ਹੁੰਦਾ ਹੈ ਕਿ ਜਿਹੜਾ ਬੈਂਕ ਥੋੜ੍ਹਾ ਜਿਹਾ ਠੀਕ ਚੱਲ ਰਿਹਾ ਉਹਦੇ ਨਾਲ ਅਗਰ ਕਮਜ਼ੋਰ ਦੋ ਨਾਲ ਲਾ ਤੇ ਉਹ ਇੱਕ ਪੈਰਲ ਜਿਹੜਾ ਹੈਗਾ ਚਲੋ ਸੇਵ ਹੋ ਜਾਂਦੇ ਆ। ਨਹੀਂ ਪਰਮਨੈਂਟ ਹੱਲ ਹੈ ਕਿ ਟੈਂਪਰੇਰੀ ਫੇਸਿਸ ਹੈ ਇਹ, ਤੇ ਕੋਈ ਤਾਂ ਹੁਣ ਟਾਈਮ ਦੱਸੇਗਾ ਹੁਣ ਕਿਸੇ ਨੇ। ਤੁਸੀਂ ਵੀ ਕਨਫਰਮ ਨਹੀਂ ਹੈਗੇ, ਤੁਸੀਂ ਵੀ ਕਨਫਰਮ ਨਹੀਂ ਹੈਗੇ, ਮੈਂ ਤਾਂ ਅੱਜ ਤੁਹਾਡੀ ਇਮਾਨਦਾਰੀ ਦੱਸ ਦਿੰਦਾ, ਤੁਸੀਂ ਮੰਨਦੇ ਤਾਂ ਪਹਿਲਾਂ ਮੰਨਦੇ ਨਹੀਂ ਪਏ ਸੀ ਮੰਦੀ ਹੈਗੀ ਹੈ, ਜੀ ਤਾਂ ਮੈਂ ਤਾਂ ਤੁਹਾਡੇ ਕੋਲ ਕੋਈ ਹੱਲ ਹੈਗਾ? ਇਲਜ਼ਾਮ ਤਾਂ ਸਾਰੇ ਲਾਈ ਜਾਂਦੇ ਆ। ਦੇਖੋ ਹੱਲ ਇਹੀ ਹੈਗਾ ਕਿ ਜਾ ਕੇ ਮਨਮੋਹਨ ਸਿੰਘ ਜੀ ਦੇ ਪੈਰ ਫੜਨ ਤੇ ਜਿਵੇਂ ਉਹ ਕਹਿ ਰਹੇ ਨੇ ਉਵੇਂ ਚੱਲਣ ਤਾਂ ਸੁਧਾਰ ਹੋ ਸਕਦੇ ਨੇ। ਅੱਜ ਦੇਖੋ ਕਿ ਉਹ ਏਡੇ ਵੱਡੇ ਇਕਨੋਮਿਸਟ ਸਾਡੇ ਕੋਲ ਬੈਠੇ ਨੇ ਤੇ ਅਸੀਂ ਉਹਨਾਂ ਦੇ ਅਗਰ ਸੁਝਾਵਾਂ ਦਾ ਨਹੀਂ ਲਾਭ ਚੱਕ ਸਕਦੇ ਤਾਂ ਤੁਸੀਂ ਸਾਰੀ ਉਮਰ ਆਪਣੀ ਅੱਖਾਂ 'ਤੇ ਪੱਟੀ ਬੰਨ੍ਹ ਕੇ ਜਿੰਦੇ ਰਹੋ ਤੇ ਜੋ ਹਾਲਾਤ ਤੁਸੀਂ ਕਰ ਦਿੱਤੇ ਨੇ ਉਹ ਬਹੁਤ ਦਿਨ ਦੂਰ ਨਹੀਂ ਹੈ ਜੋ ਤੁਸੀਂ ਆਪ ਬੈਠ ਕੇ ਰਹੋਗੇ। ਇਸ ਗੱਲ ਸਿਰਫ ਆਟੋਮੋਬਾਈਲ ਇੰਡਸਟਰੀ 'ਚ 3.5 ਲੱਖ ਲੋਕ ਆਪਣੀ ਜਨਾਬ ਤੁਸੀਂ ਕਿਉਂ ਲੋਕਾਂ ਦਾ ਪੈਸਾ ਪਾਣੀ ਵਾਂਗ ਉਡਾਤਾ, ਕਰਜ਼ੇ ਵੰਡਤੇ, ਖੂਹ ਸੁੱਟਤਾ, ਟੋਏ ਚ ਸੁੱਟਤਾ ਦੇਸ਼ ਨੂੰ। ਨਹੀਂ ਆਪਾਂ ਇਦਾਂ ਨਾ ਕਰੀਏ, ਆਪਾਂ ਪੈਸੇ ਮਨਮੋਹਨ ਸਿੰਘ ਦੇ ਅੱਗੇ ਪੈਰ ਹੀ ਫੜ ਲਓ, ਨਹੀਂ ਆਪਾਂ ਇਦਾਂ ਨਾ ਕਰੀਏ, ਪੈਸਾ ਤੇ ਲੜਾਈ ਮਨਮੋਹਨ ਸਿੰਘ ਦੇ ਅੱਗੇ ਪੈਰ ਫੜ ਲਓ, ਪੈਸਾ ਤੇ ਲੜਾਈ ਇਦਾਂ ਨਾ ਕਰੀਏ ਆਪਾਂ। ਆਪਾਂ ਨੂੰ ਪਤਾ ਹੈ ਕੀ ਹਾਲਾਤ ਹੈ, ਨਹੀਂ ਤਾਂ ਮੈਂ ਤਾਂ ਆਪਣੀ ਗੱਲ ਪੂਰੀ ਕਰੋ ਫਟਾਫਟ। ਤੁਸੀਂ ਇਹ ਦੇਖੋ ਕਿ ਅੱਜ ਚਾਹੇ ਛੋਟਾ ਕਾਰੋਬਾਰੀ ਹੈ ਚਾਹੇ ਬੜਾ ਕਾਰੋਬਾਰੀ ਹੈ, ਦੋਨਾਂ ਨੂੰ ਤੰਗ ਕੀਤਾ ਜਾ ਰਿਹਾ ਹੈ। ਅੱਜ ਜਿਹੜਾ ਨਿਵੇਸ਼ਕ ਹੈ ਉਹਦਾ ਜਿਹੜਾ ਭਰੋਸਾ ਇੰਨਾ ਡਾਵਾਡੋਲ ਹੋ ਚੁੱਕਿਆ ਹੈ ਕਿ ਉਹ ਸੋਚਦੇ ਕਿ ਮੈਂ ਨਿਵੇਸ਼ ਨਹੀਂ ਕਰਾਂ ਤਾਂ ਚੰਗਾ, ਜਿਹਦੇ ਕਰਕੇ ਸਾਰਾ ਸਰਕਲ ਜਿਵੇਂ ਕਿ ਦੱਸਿਆ ਜੋ ਵਿਸ਼ੇਸ਼ਕ ਆਏ ਹੋਏ ਨੇ ਕਿ ਪੂਰਾ ਸਰਕਲ ਹੀ ਡਾਵਾਡੋਲ ਇਸ ਕਰਕੇ ਹੋ ਰਿਹਾ ਕਿ ਖਪਤ ਜੋ ਹੈ ਪਿਛਲੇ 18 ਮਹੀਨਿਆਂ ਤੋਂ ਸਭ ਤੋਂ ਨਿਊਨਤਮ ਦਰ ਦੇ ਉੱਪਰ ਹੈ। ਅੱਜ ਜਨਤਾ ਕੋਲ ਖਾਣ ਨੂੰ ਪੈਸੇ ਨਹੀਂ ਹੈਗੇ ਤਾਂ ਉਹ ਜਾ ਕੇ ਸ਼ੋਪਿੰਗ ਕਿਵੇਂ ਕਰੇਗਾ, ਮੂਵੀ ਕਿਵੇਂ ਦੇਖੇਗਾ, ਉਹ ਇੱਕ ਨਵੀਂ ਡਰੈਸ ਕਿਵੇਂ ਖਰੀਦੇਗਾ। ਅੱਜ ਪੂਰੀ ਅਰਥ ਵਿਵਸਥਾ ਦੀ ਗੜਬੜੀ ਸਿਰਫ ਕਾਰਨ ਨੋਟਬੰਦੀ ਹੈ, ਜਿਹਨੂੰ ਕਿ ਭਾਜਪਾ ਸਰਕਾਰ ਮੰਨਣ ਨੂੰ ਤਿਆਰ ਨਹੀਂ ਹੈ। ਮੈਨੂਫੈਕਚਰਿੰਗ ਸੈਕਟਰ ਦੀ ਤੁਹਾਨੂੰ ਮੈਂ ਦੱਸ ਰਹੀ ਹਾਂ ਕਿ ਸਭ ਤੋਂ ਜ਼ਿਆਦਾ 15 ਸਾਲ ਸਭ ਤੋਂ ਨਿਊਨਤਮ ਦਰ ਅੱਜ ਪਹੁੰਚੀ ਵੀ ਹੈਗੀ ਹੈ। ਅੱਜ ਇਹ ਹਾਲਾਤ ਹੈਗੇ ਨੇ
ਨਹੀਂ ਹੈਗੀ ਕਿ ਸਭ ਤੋਂ ਬੜਾ ਫਾਈਨੈਂਸ਼ੀਅਲ ਕ੍ਰਾਈਸਿਸ ਹਿੰਦੁਸਤਾਨ ਦੇ ਵਿੱਚ ਹੋਏਗਾ। ਰਸਮਜੀਤ ਸਿੰਘ, ਇੱਕ ਮੇਕ ਇਨ ਇੰਡੀਆ ਮੈਂ ਬਹੁਤ ਸੁਣਿਆ ਸੀਗਾ, ਮੇਕ ਇਨ ਇੰਡੀਆ ਦੀ ਗੱਲ ਹੀ ਨਹੀਂ ਹੋ ਰਹੀ ਹੁਣ ਕਿੱਥੋਂ ਹੋਣਾ ਵਾ? ਜਿਹੜੀ ਨਾ ਅਰਥ ਵਿਵਸਥਾ ਨੂੰ ਸਾਂਭਣਾ ਉਹ ਜੁਮਲੇਬਾਜ਼ੀ ਨਹੀਂ ਹੁੰਦੀ, ਨਾ ਉਹ ਹਵਾਬਾਜ਼ੀ ਹੁੰਦੀ ਹੈ, ਜਿਸ ਤਰ੍ਹਾਂ ਆਪਾਂ ਰਾਜਨੀਤਿਕ ਲੋਕਾਂ ਬੜੀਆਂ ਬੜੀਆਂ ਗੱਲਾਂ ਛੱਡੀ ਜਾਂਦੇ। ਔਰ ਇੱਕ ਜੁਮਲੇਬਾਜ਼ੀ ਉਹਨਾਂ 'ਚੋਂ ਜਿਹੜੀ ਲੇਟੈਸਟ ਚੱਲ ਰਹੀ ਉਹ ਇਹ ਆ 5 ਟ੍ਰਿਲੀਅਨ ਡਾਲਰ ਦੀ ਇਕਾਨਮੀ ਬਣਾਉਣੀ ਆ, ਔਰ ਉਦੋਂ ਗਾਂ 10 ਟ੍ਰਿਲੀਅਨ ਡਾਲਰ ਦੀ ਵਿਦਾ ਵੀ ਕਹਿ ਦਿੱਤਾ ਆ। ਇਹ ਸਾਰੀ ਜੁਮਲੇਬਾਜ਼ੀ ਹੈਗੀ ਆ। ਬਾਕੀ ਛੱਡੋ, ਆਪਣੀ ਆਪਣੀ GDP ਡਬਲ ਡਿਜਿਟ 'ਚ ਪਹੁੰਚ ਜੂਗੀ ਕਿ ਨਹੀਂ? ਕਦੇ ਸਵਾਲ ਹੀ ਨਹੀਂ ਪੈਦਾ ਹੁੰਦਾ ਹਾਲ ਦੀ ਘੜੀ 'ਤੇ। ਤੁਸੀਂ ਇਹ ਇੱਥੇ ਤੁਸੀਂ ਡਬਲ ਡਿਜਿਟ ਨੂੰ ਸੋਚੋ, ਤੁਸੀਂ 5 ਤੇ ਟਿੱਕੀ ਰਵੇ ਉਹ ਦੇਖੋ, ਇਹ ਤੁਸੀਂ ਹੋਰ ਥੱਲੇ ਜਾਣੀ ਆ ਜੇ ਤੁਸੀਂ ਇਹ ਰੂਲ ਨਗਾ ਬਹੁਤ ਕਿਹਾ। ਮੈਂ ਕਾਰਨ ਦੱਸਦਾ ਕੀ ਹੈ। ਨੰਬਰ 1, ਆਪਾਂ ਸਾਰੇ ਜਾਣਦੇ ਹਾਂ, ਮੈਂ ਲੰਬਾ ਨਹੀਂ ਭਾਸ਼ਣ ਕਰਨਾ, ਸਾਰੇ ਜਾਣਦੇ ਹਾਂ ਕਿ ਇੱਕ ਇੰਡੀਆ ਬਾਰੇ ਪਰਸੈਪਸ਼ਨ ਇਹ ਬਣੀ ਹੋਈ ਸੀ ਕਿ ਪੈਰਲਲ ਇਕਾਨਮੀ ਹੈ ਬਲੈਕ ਮਨੀ ਦੀ, ਵੀ ਜਿੰਨਾ ਸਰਕੂਲ ਜਿਹੜਾ ਤੁਹਾਡੀ ਵਾਈਟ ਮਨੀ ਆ ਉਨਾ ਹੀ ਪੈਰਲਲ ਜਿਹੜਾ ਬਲੈਕ ਮਨੀ ਆ। ਜਦੋਂ ਇਹ ਨੋਟਬੰਦੀ ਹੋਈ ਉਹ ਪੈਰਲਲ ਮਨੀ ਕਿੱਥੇ ਗਿਆ ਸਾਰਾ? ਉਹਦੀ ਕੋਈ ਇਨਕੁਆਇਰੀ ਹੋਣੀ ਚਾਹੀਦੀ ਹੈ, ਤੁਹਾਨੂੰ ਪਤਾ ਲੱਗ ਜੂਗਾ ਕਿੱਥੇ ਉਹ ਸਾਰਾ ਪੈਸਾ ਗਿਆ ਔਰ ਕਿੱਥੇ ਉਹ ਮਿਸਐਪਰੋਪ੍ਰੀਏਟ ਹੋਇਆ ਵੱਡੇ ਪੱਧਰ 'ਤੇ ਪੈਸਾ। ਨਹੀਂ ਤਾਂ 500 ਤੇ 1000 ਦਾ ਨੋਟ ਜਿਹੜਾ ਬੰਦ ਕਰਕੇ 2000 ਦਾ ਨੋਟ ਚਲਾ ਦੇਣਾ, ਇਹਦਾ ਕੀ ਮਤਲਬ ਬਣਦਾ ਸੀ? ਸਵਾਲ ਦੇ ਪਿੱਛੇ ਬੜੇ ਸਵਾਲ ਲੁਕੇ। ਨਹੀਂ ਨਹੀਂ ਬਿਲਕੁਲ ਲੱਭੂਗਾ, ਜਦੋਂ ਤੁਹਾਨੂੰ ਸਾਰਾ ਪੈਸਾ ਲੱਭੂਗਾ ਕਿ ਕਿੱਥੇ ਗਿਆ ਉਹ। ਇਹ ਨਹੀਂ ਕਿ ਬਲੈਕ ਮਨੀ ਸੀਗਾ, ਨਹੀਂ, ਪਰ ਸਿਰਫ ਅਤੇ ਸਿਰਫ ਇਹਨਾਂ ਨੂੰ 16,000 ਕਰੋੜ ਰੁਪਈਆ ਮਿਲਿਆ ਬੈਂਕਾਂ ਨੂੰ ਬਾਅਦ ਵਿੱਚ। ਇਸ ਕਰਕੇ ਕਿਤੇ ਨਾ ਕਿਤੇ ਪਹਿਲਾਂ ਤਾਂ ਉੱਥੇ ਜਾ ਕੇ ਪੱਠਾ ਬੈਠਾ, ਦੂਜਾ ਜਿਹੜਾ ਗਰੀਬ ਸਾਰੇ ਮਾਰਤੇ ਉਹਦੇ ਨਾਲ, ਕਿਉਂਕਿ ਗਰੀਬ ਜਿਹੜਾ ਹੈ ਉਹ ਕਦੇ ਮਲਟੀ ਮਿਲੀਅਨਰ ਥੋੜ੍ਹੀ ਸੀਗੀ, ਉਹ ਕਰੰਸੀ ਦੇ ਨਾਲ ਸਾਰਾ ਵਪਾਰ ਕਰਦਾ ਸੀਗਾ ਜਿਹੜਾ ਇਨਫਾਰਮਲ ਸੈਕਟਰ। ਔਰ 92% ਤੁਹਾਡੀ ਜਿਹੜੀ ਰੁਜ਼ਗਾਰ ਆ ਉਹ ਇਨਫਾਰਮਲ ਸੈਕਟਰ ਦੇ ਵਿੱਚ ਹੈਗਾ। ਛੋਟੇ ਜਿਹੜੇ ਕਾਰੋਬਾਰੀ ਹੈਗੇ, ਭਾਵੇਂ ਉਹ ਮੈਨੂਫੈਕਚਰਰ ਹੈਗੇ ਆ, ਭਾਵੇਂ ਉਹ ਟ੍ਰੇਡਰ ਹੈਗੇ ਆ, ਜਿਹੜੇ ਵੀ ਰੇਹੜੀ ਫੜੀ ਵਾਲੇ, ਇਹ ਸਾਰੇ ਤੋਂ ਮਿਲਾ ਕੇ ਉਹ ਸਾਰੇ ਦੇ ਸਾਰੇ ਤਬਾਹ ਕਰਕੇ ਬੇਰੁਜ਼ਗਾਰੀ। ਜਦੋਂ ਬੇਰੁਜ਼ਗਾਰ ਕੀਤੇ ਤਾਂ ਤੁਹਾਡੀ ਡਿਮਾਂਡ ਘੱਟ ਗਈ, ਡਿਮਾਂਡ ਘੱਟ ਗਈ ਤਾਂ ਫੈਕਟਰੀਆਂ ਬੰਦ ਹੋ ਗਈਆਂ। ਇਹ ਸਾਰੇ ਦਾ ਸਾਰਾ ਵਿਸ਼ੀ ਜਿਹੜਾ ਵਰਚੁਅਸ ਸਾਈਕਲ ਤੋਂ ਜਿਹੜਾ ਮਨਮੋਹਨ ਵੇਲੇ ਸਿੰਘ ਹੁਣਾਂ ਵੇਲੇ ਸੀਗਾ, ਇਹ ਵਿਸ਼ੀਅਸ ਸਰਕਲ ਦੇ ਵਿੱਚ ਇਕਾਨਮੀ ਜਿਹੜੀ ਚਲੇ ਗਈ। ਦੂਜੀ ਗੱਲ, ਹੁਣ ਜਿਹੜੇ ਪਾਸੇ ਨੂੰ ਚੱਲੇ ਆਏ, ਮੈਕਰੋ ਇਕਨੋਮਿਕਸ ਦੇ ਰੂਲ ਕਹਿੰਦੇ ਆ, ਇਹ ਚੱਲਿਆ ਰੀਗਨੋਮਿਕਸ ਜਿਹਨੂੰ ਕਹਿੰਦੇ ਸੀ, ਜਿਹੜੀ ਰੀਗਨ ਨੇ 1981 'ਚ ਕੀਤੀ ਸੀ, ਜਾਂ ਥੈਚਰਿਜ਼ਮ ਦੇ ਪਿੱਛੇ ਚੱਲੇ ਹੋਏ ਆ, ਜਿਹੜੇ ਕਿ ਦੋਵੇਂ ਰਾਈਟ ਟਾਈਪ ਦੀਆਂ ਹੱਲ ਕੱਢੇ ਸੀਗੇ ਔਰ ਉਹਨਾਂ ਨੇ ਇਹੋ ਜਿਹੀ ਤਬਾਹੀ ਮਚਾਈ ਸੀਗੀ ਉਹਨਾਂ ਦੇ ਆਪਣੇ ਆਪਣੇ ਦੇਸ਼ਾਂ 'ਚ ਵੀ। ਹੁਣ ਸਾਡੇ ਇਹਨਾਂ ਦਾ ਕੀ ਹੈਗਾ ਆ, ਕੀ ਅਪਰੋਚ ਆ? ਇਹ ਚਾਹੀਦਾ ਇਹ ਆ ਜਿਹੜਾ KP ਸਿੰਘ ਇਸ ਵੇਲੇ, ਕਿ ਲੋਕਾਂ ਦੀ ਜਿਹੜੀ ਖਰੀਦ ਸ਼ਕਤੀ ਆ ਉਹਨੂੰ ਇਨਵੈਸਟਮੈਂਟ ਸਰਕਾਰ ਪੈਸੇ ਕਰਕੇ ਉਹ ਉਸਨੂੰ ਵਧਾਵੇ, ਤਾਂ ਕਿ ਡਿਮਾਂਡ ਵਧੇ ਤਾਂ ਫੈਕਟਰੀਆਂ ਚੱਲਣ ਅਤੇ ਇੰਪਲਾਇਮੈਂਟ ਜਨਰੇਟ ਹੋਏ। ਇਹ ਉਲਟਾ ਕਰ ਰਹੇ ਆ। ਇਹ ਜਿਹੜੇ ਥੋੜ੍ਹੇ ਜਿਹੇ ਇਹਨਾਂ ਦੇ ਨੇੜੇ ਤੇੜੇ ਦੇ ਜਿਹਨੂੰ ਕਹਿੰਦੇ ਆ ਕਰੋਨੀ ਕੈਪੀਟਲਿਜ਼ਮ ਜਿਹੜੇ ਆ, 10-12 ਬੰਦੇ ਇਹਨਾਂ ਦੇ ਘਰ ਦੇ ਆ, ਉਹ ਸਾਰੀ ਪੋਲਿਸੀ ਡਿਕਟੇਟ ਕਰ ਰਹੇ ਆ। ਇਹ ਜਿਹੜੇ ਰਾਜਨੀਤਿਕ ਲੀਡਰ ਉਹਨਾਂ ਦੇ ਕਹਿਣ ਦੇ ਉੱਤੇ ਸਾਰੀ ਜਿਹੜੀ ਅਰਥ ਵਿਵਸਥਾ ਨੂੰ ਚਲਾਉਣਾ ਚਾਹੁੰਦੇ ਆ, ਉਹਨਾਂ ਨੇ ਆਪਣੇ ਸਾਰੇ ਪੈਸੇ ਲੁੱਟ ਕੇ ਜੇ ਨੀਰਵ ਮੋਦੀ ਵਾਂਗੂ ਬਾਹਰ ਨਾ ਚਲੇ ਗਏ, ਮੈਨੂੰ ਦੱਸੋ ਇੱਥੇ ਤਬਾਹੀ ਮਚਾਉਣਗੇ। ਇਸ ਕਰਕੇ ਇਹ ਜੋ ਇਕਨੋਮਿਕਸ ਦੇ ਰੂਲ ਹੈਗੇ ਆ, ਜਿਸ ਤਰ੍ਹਾਂ ਇਕਨੋਮਿਕ ਚੱਲਣੀ ਚਾਹੀਦੀ ਹੈ ਉਹਨਾਂ ਦੇ ਐਕਸਪਰਟਾਂ ਮੁਤਾਬਕ ਚੱਲਣ, ਇਹ ਨਾ ਕਿ ਇੱਕ ਤੋਂ ਬਾਅਦ ਦੂਜਾ ਗਵਰਨਰ ਰਿਜ਼ਾਈਨ ਕਰਕੇ ਭੱਜਾ ਜਾਵੇ ਅਤੇ ਇਹਨਾਂ ਨੂੰ ਇਕੰਨਾ ਦੇ ਜੂਨਾ ਸਰਕੇ। ਇਹ ਕਿਹੜੀਆਂ ਗੱਲਾਂ ਹੈਗੀਆਂ? ਇੱਕ ਮੈਂ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਊਂਗਾ। ਇਹ ਗਲੋਬਲ ਮੰਦੀ ਦੀ ਵਜ੍ਹਾ ਕਰਕੇ ਤਾਂ ਨਹੀਂ ਭਾਰਤ ਦਾ ਅਰਥਚਾਰਾ ਜਿਹੜਾ ਸੁਸਤ ਰਫ਼ਤਾਰ ਵਿੱਚ ਪਹੁੰਚ ਗਿਆ ਹੈਗਾ? ਇਹ ਵੀ ਸਵਾਲ ਹੈਗਾ। ਭਾਰਤ ਅਮਰੀਕਾ ਵਿੱਚ ਜਿਹੜੇ ਵਪਾਰਕ ਰਿਸ਼ਤੇ ਹੈਗੇ ਆ, ਚਾਈਨਾ ਪਾਕਿਸਤਾਨ ਅਤੇ ਹੋਰ ਜਿਹੜੇ ਵੱਡੇ ਕੰਟਰੀ ਹੈਗੇ UK ਵਰਗੇ, ਉਹਨਾਂ ਨਾਲ ਜਿਹੜੇ ਵਪਾਰਕ ਰਿਸ਼ਤੇ ਹੈਗੇ ਆ ਬਾਕੀ ਮੁਲਕਾਂ ਦੇ, ਸਾਊਦੀ ਅਰਬ ਦੀ ਅਸੀਂ ਗੱਲ ਕਰਦੇ ਹਾਂ, ਰੂਸ ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਇਹੋ ਜਿਹੇ ਮੁਲਕ ਹੈਗੇ ਆ, ਉਹਨਾਂ ਬਾਰੇ ਵੀ ਜ਼ਿਕਰ ਕਰਨਾ ਲਾਜ਼ਮੀ ਹੈ ਕਿ ਉਹਦਾ ਅਸਰ ਭਾਰਤ ਦੇ ਵਿੱਚ ਦਿਖਦਾ ਪਿਆ ਹੈਗਾ। ਹਾਲਾਂਕਿ ਕੇਂਦਰੀ ਵਿੱਤ ਮੰਤਰੀ ਜਦੋਂ ਇਹ ਗੱਲ ਕਹਿੰਦੇ ਹੈਗੇ ਆ ਕਿ ਉਸ ਦੇ ਬਾਵਜੂਦ ਸਾਡੀ ਅਰਥ ਵਿਵਸਥਾ ਮਜ਼ਬੂਤ ਹੈਗੀ ਆ, ਇਹਨਾਂ ਮੁਲਕਾਂ ਦੇ ਵਿੱਚ ਮੰਦੀ ਦਾ ਦੌਰ ਚੱਲ ਰਿਹਾ ਹੈਗਾ, ਉਸ ਦੇ ਬਾਵਜੂਦ ਇਹ ਕੌਮਾਂਤਰੀ ਮੰਤਰੀ ਵਾਲਾ ਸਵਾਲ ਹੈ ਜਿਹੜਾ, ਭਾਰਤ 'ਤੇ ਅਸਰ ਕਿੰਨਾ ਕਰਦਾ ਹੈਗਾ? 2008 ਦਾ ਦੌਰ ਆ ਜਿਹੜਾ ਮਨਮੋਹਨ ਸਿੰਘ ਹਰਾਂ ਵਾਲਾ, ਉਹ ਵੀ ਯਾਦ ਆ ਰਿਹਾ ਹੈਗਾ, ਉਦੋਂ ਅਰਥ ਵਿਵਸਥਾ ਕਿਵੇਂ ਸੰਭਲੀ ਸੀਗੀ? ਬ੍ਰੇਕ ਤੋਂ ਵਾਪਸ ਆ ਕੇ ਇਹ ਸਾਰੇ ਸਵਾਲ ਕਰਾਂਗੇ ਜ਼ਰੂਰ। ਸਵਾਲ ਇੱਕੋ ਪੁੱਛਣਾ, ਵੱਡਾ ਸਵਾਲ ਅਸੀਂ ਇਹ ਪੁੱਛਣਾ ਇਸ ਡਿਬੇਟ ਦੇ ਵਿੱਚ, ਡਾਕਟਰ ਮਨਮੋਹਨ ਸਿੰਘ ਦੇ ਅਰਥਚਾਰੇ 'ਤੇ ਚੁੱਕੇ ਸਵਾਲਾਂ ਦਾ ਮੋਦੀ ਸਰਕਾਰ ਕੋਲ ਕੀ ਜਵਾਬ ਹੈਗਾ? ਇਹਨਾਂ ਸਾਰੇ ਸਵਾਲਾਂ ਦੇ ਵਿਚਾਲੇ ਸਿਆਸਤ ਕਹਿੰਦੀ ਕੀ ਪੀ ਹੈ ਕੀ ਹੈ, ਦਿੱਲੀ ਤੋਂ ਲਾਹੌਰ ਤੱਕ ਸਿਆਸਤ ਪੱਕੀ ਹੋਈ ਹੈ, ਪਹਿਲਾਂ ਵੀ ਸੁਣ ਲਈ। ਯੂ ਆਰ ਦਾ ਆਰਕੀਟੈਕਟ ਆਫ ਯੂਰ ਓਨ ਸੋਸ਼ੋ ਇਕੋਨੋਮਿਕ ਲਾਈਫ, ਤੁਮੇ ਤੁਹਾਡੇ ਜੀਵਨ ਕੇ ਸ਼ਿਲਪਕਾਰ ਹੈ। ਤਬ ਸੇ ਮੈਨੇ ਸਰਕਾਰ ਪਰ ਔਰ ਗੋਡ ਪਰ ਭਰੋਸਾ ਰੱਖਣਾ ਬੰਦ ਕਰ ਦਿਆ। ਮੈਂ ਆਪਣੇ ਕੋਈ ਵੀ ਪ੍ਰੋਜੈਕਟ ਮੈਂ ਸਰਕਾਰ ਸੇ ਮਦਦ ਵੀ ਨਹੀਂ ਮੰਗਤਾ ਔਰ ਜਾਤਾ ਵੀ ਨਹੀਂ, ਕਿਉਂਕਿ ਮਦਰ ਡੇਅਰੀ ਕਾ ਅਪਵਾਦ ਛੋੜਕਰ ਮੇਰਾ ਅਨੁਭਵ ਹੈ ਕਿ ਜਹਾਂ ਸਰਕਾਰ ਹੱਥ ਲਗਾਤੀ ਵਹਾਂ ਸੱਤਿਆਨਾਸ਼ ਹੋਤਾ। ਉਨਕੀ ਇਕੋਨੋਮੀ ਕਲ ਆਪ ਸੁਣੀਏ, ਫਾਰਮਰ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਕੋ, ਮਨਮੋਹਨ ਸਿੰਘ ਜੋ ਹੈ ਵੋ ਹਿੰਦੁਸਤਾਨ ਹੀ ਕੇ ਨਹੀਂ, ਵੋ ਏਸ਼ੀਆ ਕੇ ਬਲਕਿ ਦੁਨੀਆ ਕੇ ਚੰਦ ਨਾਮੀ ਗ੍ਰਾਮੀ ਜੋ ਇਕੋਨੋਮਿਸਟ ਹੈ ਉਨਮੇ ਸੇ ਹੈ। ਉਨ੍ਹੋਂ ਨੇ ਕਿਹਾ ਕਿ ਇੰਡੀਅਨ ਇਕੋਨੋਮੀ ਇਸ ਵਕਤ ਉਸਕਾ ਬੇੜਾ ਗਰਕ ਹੋ ਗਿਆ ਹੈ,
5% से ग्रोथ रेट उसकी कम हो गई है, उसकी मैन्युफैक्चरिंग जो है वो 0.2% 3% के ऊपर आ गई हुई है, उनकी मैन्युफैक्चरिंग की सनअत तबाह हो गई है, उनकी जो डीमोनेटाइजेशन की एक और बेवकूफाना पॉलिसी जो वो वहां पे लेके आए थे उसके नतीजे में हिंदुस्तान की मईशत जो है वो इस वक्त बिल्कुल तबाह। इस देश में फाइनेंशियल इमरजेंसी संविधान के अनुसार घोषित कर देनी चाहिए, एक श्वेत पत्र जारी करना चाहिए डूबती अर्थव्यवस्था और बढ़ते बैंक फ्रॉडों पे। और आखिरी, भारतीय जनता पार्टी सुप्रीम कोर्ट के आदेश के अनुसार, सीआईसी के आदेश के अनुसार, उन सब भगौड़ों का, विलफुल डिफॉल्टर्स का, एनपीएस का नाम की घोषणा करे, क्यों झिझक है? एंड दैट रिजर्व 1.76 लाख करोड़ इज बीइंग यूज्ड टू मैनेज द फजिंग दे हैव डन इन देयर इकोनॉमिक फिगर्स। द डिफरेंस इन द फिगर्स बिटवीन द इकोनॉमिक सर्वे एंड द बजट इज अबाउट 1,70,000 crores. By doing this, that means that money is only going to match the figures and not be invested. Former Prime Minister Dr. Manmohan Singh has issued a statement in which he has said that the economy has reached this level because of demonetization and the hasty implementation of GST. So he wants the government of India to reach out to sane voices rather than fulfilling their political vendetta and trying to revive the economy. So I want your reactions on... I just want a clarification from you. Has Dr. Manmohan Singh saying instead of taking political vendetta, they should consult sane voices? Has he said that? Yes. Has he said that? Political vendetta and consultation with the sane voices? Yes. I see. His statement, All right. Thank you. I'll take his statement on. My answer? That's my answer. You've asked me and I've said I'll take it. First question. Are we witnessing an economic slowdown? Is the government of India acknowledging that there is an economic slowdown? I'm meeting with industries and taking their inputs and industries' suggestions on what they would want and what they expect from the government of India. I'm responding to them. I've already done twice. I will do more number of times so that every industry which has approached me, I will respond. ਤੁਸੀਂ ਸਾਰਿਆਂ ਦੇ ਬਿਆਨ ਸੁਣ ਲਏ ਆ ਡਾਕਟਰ ਗਰਗ, ਤੁਸੀਂ ਸਾਰਿਆਂ ਦੇ ਬਿਆਨ ਤੁਸੀਂ ਵੀ ਸੁਣੇ ਆ, ਦਿੱਲੀ ਦੇ ਵੀ ਬਿਆਨ ਸੁਣੇ ਆ, ਲਾਹੌਰ ਦੇ ਵੀ ਬਿਆਨ ਸੁਣੇ ਆ। ਮੇਰਾ ਸਵਾਲ ਹੈਗਾ, ਨਿਰਮਲ ਸੀਤਾਰਮਨ ਕੇਂਦਰੀ ਖਜ਼ਾਨਾ ਮੰਤਰੀ ਇਹ ਗੱਲ ਕਹਿ ਰਿਹਾ ਕਿ ਇੰਡਸਟਰੀ ਦੇ ਲੋਕਾਂ ਨਾਲ ਮਿਲ ਰਿਹਾ ਕਿ ਇਹਦਾ ਮਤਲਬ ਫੋਕਸ ਸਿਰਫ ਉਹੀ ਇੰਡਸਟਰੀ ਹੈ ਜਾਂ ਕੋਈ ਹੋਰ ਇੰਡਸਟਰੀ ਹੈਗੀ ਜਿਹੜਾ ਜ਼ਿਕਰ ਪ੍ਰੋਫੈਸਰ ਮਨਜੀਤ ਸਿੰਘ ਗਾਹੇ ਵਗਾਹੇ ਕਰਦੇ ਪਏ ਆ? ਦੇਖੋ, ਜਿੱਥੋਂ ਤੱਕ ਸਵਾਲ ਹੈ ਨਾ, ਜੇ ਇੰਡਸਟਰੀ ਦਾ ਆਪਾਂ ਜੀਡੀਪੀ 'ਚ ਹਿੱਸਾ ਦੇਖੀਏ ਪਹਿਲਾਂ ਤਾਂ ਉਹ ਦੇਖਣ ਦੀ ਲੋੜ ਹੈ। ਜੇ ਉਹ ਹਿੱਸਾ ਹੀ ਤੀਜਾ ਹਿੱਸਾ ਹੈ, ਬਾਕੀ ਜਿਹੜੇ ਦੋ ਸੈਕਟਰ ਨੇ ਜੀ, ਚੋ ਐਗਰੀਕਲਚਰ ਸੈਕਟਰ ਜਿਹੜੀ ਪਹਿਲਾਂ ਵੀ ਆਪਾਂ ਗੱਲ ਕਰੀਏ, ਅਤੇ ਉਹ ਕੰਸਟਰਕਸ਼ਨ ਹੈ, ਐਗਰੀਕਲਚਰ ਉਹਦਾ ਜਿਹੜਾ ਹਿੱਸਾ ਹੈ, ਕੰਸਟਰਕਸ਼ਨ ਹਾਲਾਂਕਿ ਦੂਜੇ ਪਾਸੇ ਜਾਂਦਾ ਹੈ, ਉਹ ਹਿੱਸਾ ਜਦ ਅਸੀਂ ਨਹੀਂ ਦੇਖਾਂਗੇ ਕਿ ਉਹਨੂੰ ਕੀ ਕਰ ਰਿਹਾ, ਉਹ ਤਾਂ ਬਿਲਕੁਲ ਹੀ ਥੱਲੇ ਜਾ ਰਿਹਾ ਨਾ। ਇੱਕ ਤਾਂ ਇਹ ਹੈ, ਦੂਜੀ ਗੱਲ ਮੈਂ ਜਿਹੜੀ ਤੁਸੀਂ ਪਹਿਲਾਂ ਕਹੀ ਸੀ ਨਾ, ਇੱਕ ਪੂਰੀ ਦੁਨੀਆ ਦੀ ਗਲੋਬਲ ਮੰਦੀ, ਜਿਹੜੀ ਮੰਦੀ ਚੱਲ ਰਹੀ ਹੈ ਦੁਨੀਆ 'ਚ, ਨੋ ਡਾਊਟ ਮੰਦੀ ਚੱਲ ਰਹੀ ਹੈ ਦੁਨੀਆ 'ਚ। 2008 'ਚ ਵੀ ਬੜੀ ਮੰਦੀ ਆਈ ਸੀ, ਉਸ ਮੰਦੀ 'ਚ ਹਿੰਦੁਸਤਾਨ ਦੇ ਉੱਤੇ ਅਸਰ ਨਹੀਂ ਪਿਆ, ਕਿਉਂਕਿ ਅਸੀਂ ਹਿੰਦੁਸਤਾਨ ਨੇ ਬੜੀ ਬਹੁਤੀ ਪੀੜੀ ਗੰਢ ਨਹੀਂ ਪਾਈ ਹੋਈ ਸੀ ਸੰਸਾਰ ਦੇ ਅਰਥਚਾਰੇ ਨਾਲ। ਉਸ ਤੋਂ ਬਾਅਦ ਅਸੀਂ ਬੜੀ ਤੇਜ਼ੀ ਨਾਲ ਸੰਸਾਰ ਦੇ ਅਰਥਚਾਰੇ 'ਚ, ਖਾਸ ਕਰਕੇ ਆ ਹੁਣ ਪਿਛਲੇ ਸਮੇਂ ਦੇ ਵਿੱਚ, ਬਹੁਤ ਤੇਜ਼ੀ ਨਾਲ FDI ਵਗੈਰਾ ਲਿਆਂਦੀ, ਬਹੁਤ ਤੇਜ਼ੀ ਨਾਲ ਉਹਦੇ ਨਾਲ ਜੋ ਅੰਤਰਰਾਸ਼ਟਰੀ ਜਿਹੜਾ ਸਿਸਟਮ ਹੈ ਉਹਦੇ ਨਾਲ ਅਸੀਂ ਜੁੜ ਗਏ। ਸੋ ਇਸ ਕਰਕੇ ਜਹਾਂ ਤੁਮ ਲਟਕੇ ਵਹਾਂ ਹਮ ਲਟਕੇ ਵਾਲੀ ਸਿਚੁਏਸ਼ਨ ਸਾਡੀ ਹੋ ਰਹੀ ਹੈ ਕਿ ਜਦ ਉਹ ਅਮਰੀਕਾ 'ਚ ਵੀ ਮੰਦੀ ਹੈ, FDI ਵਾਲੀ ਨੀਤੀ ਫਿਰ ਇਹਨਾਂ ਮਿਸਟਰ ਮੋਦੀ ਤਾਂ ਹੈ ਨਹੀਂ ਨਾ। ਨਹੀਂ, ਮੈਂ ਆ ਰਿਹਾ, ਇਹ ਤਾਂ ਨੀਤੀਆਂ ਪਹਿਲਾਂ ਹੀ ਘੜੀਆਂ ਗਈਆਂ। ਮੈਂ ਆ ਰਿਹਾ ਉਸੇ ਗੱਲ 'ਤੇ। ਸੋ ਇਹ ਇੱਕ ਵੱਡਾ ਕਾਰਨ ਹੈ। ਹੁਣ ਹੋਇਆ ਕੀ ਹੈ, ਅੱਜ ਅਸੀਂ ਇੱਥੇ ਗੱਲ ਕਹੀ ਗਈ ਆ ਵੀ ਠੀਕ ਹੈ, ਮਨਮੋਹਨ ਸਿੰਘ ਬਹੁਤ ਵੱਡੇ ਅਰਥਸ਼ਾਸਤਰੀ ਨੇ, ਇਹ 'ਚ ਵੀ ਕੋਈ ਸ਼ੱਕ ਨਹੀਂ ਵੀ, ਜਿਵੇਂ ਡਾਕਟਰੀ ਵਿਗਿਆਨ 'ਚ ਜੇ ਡਾਕਟਰ ਤੋਂ ਪੁੱਛੇ ਤੋਂ ਬਿਨਾਂ ਕੋਈ ਬੰਦਾ ਸੋਚੇ ਮੈਂ ਇਲਾਜ ਕਰਨ ਨੂੰ ਤਾਂ ਗਲਤ ਹੁੰਦਾ ਹੈ, ਇੰਨੀ ਅਰਥਸ਼ਾਸਤਰ ਵੀ ਇੱਕ ਵਿਗਿਆਨ ਹੈ, ਸਮਾਜ ਸ਼ਾਸਤਰੀ ਵਿਗਿਆਨ ਆ, ਉਹ ਪੁੱਛਣਾ ਜ਼ਰੂਰੀ ਹੈ। ਜਿਹੜਾ ਕਿ ਇਹ ਨਹੀਂ ਪੁੱਛ ਰਹੇ, ਕਿਉਂਕਿ ਜਿਹੜਾ ਵਿਗਿਆਨੀ ਇਹਨਾਂ ਨੂੰ ਅਰਥਸ਼ਾਸਤਰੀ ਦੱਸਦਾ ਹੈ ਉਹਨੂੰ ਤਾਂ ਬਾਹਰ ਕੱਢ ਕੇ ਬਾਹਰ ਮਾਰਦੇ ਨੇ, ਜਿਹੜਾ ਅੰਕੜਿਆਂ ਦੀ ਗੱਲ ਉਹ ਕਹਿੰਦੇ ਅੰਕੜੇ ਇਕੱਠੀ ਨਾ ਕਰੋ, ਯਾਨੀ ਕਿ ਹਰ ਚੀਜ਼ ਨੂੰ ਤੁਸੀਂ ਦੱਬੀ ਜਾਓ, ਡਿਨਾਇਲ ਮੋਡ 'ਚ ਰਹਿ ਕੇ ਨਹੀਂ ਸਰਦਾ। ਪਰ ਇੱਕ ਗੱਲ ਕਿ ਦੁਨੀਆ ਦੇ ਅਰਥਚਾਰੇ ਨੂੰ ਜੋੜਨ ਦਾ ਕਦਮ ਕਿਹਨੇ ਚੁੱਕੇ, ਉਹ 1992 ਦੇ ਵਿੱਚ ਨਰਸਿਮਹਾ ਰਾਓ ਦੀ ਮਨੋਰਟੀ ਗਵਰਨਮੈਂਟ ਚੱਲਦੀ ਰਹੀ, ਡਾਕਟਰ ਮਨਮੋਹਨ ਸਿੰਘ ਜੀ ਵਰਲਡ ਬੈਂਕ ਦੇ ਵਿੱਚੋਂ ਆਏ ਹੋਏ ਸੀ ਅਤੇ ਉਹ ਉੱਥੇ ਵਿੱਤ ਮੰਤਰੀ ਸੀ, ਉਹਨਾਂ ਨੇ WTO ਦੇ ਗੈਟ ਦੇ ਸਮਝੌਤੇ ਜਿਹੜੇ ਨੇ ਉਸ ਵੇਲੇ ਹੋਏ ਨੇ। ਭਾਵੇਂ ਕਿ ਉਦੋਂ ਪਹਿਲਾਂ ਵੀ ਸੋਨਾ ਗਏ ਨੇ, ਤਰਤਾ ਜੀ ਚੰਦਰ ਸ਼ੇਖਰ ਦੀ ਸਰਕਾਰ ਨੇ ਜਹਾਜ਼ ਭਰ ਕੇ ਹੋ ਗਏ, ਉਹ ਸਾਰੀ ਕੁਛ ਗੱਲਾਂ ਹੋਈਆਂ,
पर उस वक्त उस मंदी चो कढ़ने वास्ते जिहड़े इन्हां ने दस्तखत करके जो कुछ करिया उह सरकारां दे जिहड़े नतीजे चलते रहे उह अगे हुण बहुत तेजी नाल चलाते जे वह इन्नी तेजी नाल चलणगे तो होर भी थले असीं डुब्बांगे डुब्बना तो असीं जिद्दां मनमोहन सिंह दीआं नीतियां भी किसे हद तक जिम्मे बिल्कुल डॉक्टर मनमोहन सिंह ने आप आख्या डॉक्टर मनमोहन सिंह नूं सवाल पुछा गया कि तुसीं तां फिर भारत नूं बेच रहे हो बाहर किसी ने पुछया कि यस आई एम हीयर टू सैल इंडिया जे हिंदुस्तान का प्रधानमंत्री ये कहना यस आई एम हीयर टू सैल इंडिया फिर वो बेच ही रहे ना वो मोदी जी बेच रहे हैं या मनमोहन सिंह जी बेच रहे हैं कोई थोड़ा तेज बेच रहा कोई हौली बेच रहा मैंने थोड़ा सौखे शब्द डॉक्टर मनमोहन सिंह जी नीतियां लागू कीतियां मिस्टर मोदी ने वो नीतियां लंबियां उनकी लाइन है जी लंबी खिंचती तेजी नाल लागू करती हो तेजी करती वो चिकता दूजी गल उन्होंने जिहड़ियां नीतियां लागू करियां एक लैवल से उन्होंने थोड़ा मोड़ा भी कट्टिया वो मोड़ा की कट्टिया एक तो ट्रांसपेरेंसी करी राइट टू इनफॉर्मेशन एक्ट राही दूजा मनरेगा एक्ट लिया जिदे राही रूरल इकोनमी नूं स्ट्रेंथन करने की कोशिश करी तीजा उन्होंने जिहड़ियां हैल्थ इंस्टीट्यूशन वगैरह वो एक रेगुलेट करके इत्थे जिहड़ा मैडिकल टूरिज्म से उन्होंने वधाउण की गल करी इन्होंने साडी एजुकेशन साडी साइंस नूं साडी जिहड़ी मंडी सी जिहदे च असीं समान बाहर भेजदे सी जिन्ना उहनूं इक तां पुट्ठा गेड़ा दे के अज थर्ड वर्ल्ड कंट्री साढ़े को ऑपरेशन कराने क्यों आएंगे उन्होंने बच्चे इतने पढ़न क्यों आएंगे जो असं यूनिवर्सिटी में अपना जीरो ही कर देना आज जी नवी एजुकेशन पॉलिसी आई है जिहड़ा नैशनल मैडिकल कमीशन बनया वो सारा कुछ यही निकलता है दूजा जद असी ये करते हो दूजा होंगे व्यापार वास्ते शांति असी तो देश में शांति नहीं रहन दिता अभी तो हर यह सवाल बड़ा महत्वपूर्ण यह सवाल बड़ा महत्वपूर्ण मैं इस सवाल से आऊँगा रजीत मेहता गल पूरी करनी है बस कोई नहीं मैं फिर बाद कर लूँगा ठीक है रजीत मेहता डॉक्टर मनमोहन सिंह दी पॉलिसीज़ भी किसी हद तक जिम्मेवार है जी जिहड़े दौर दे विच अज भारत खड़ा है देखो तुसी उन्हां दी पहली गल सुनी दूजी ने सुनी उन्होंने ये किया है कि जो 2008 दे विच पूरे विश्व दे विच आर्थिक मंदी चल रही थी उस समय भी साडी अगर इकोनमी संभली और उन्हें द्वारा ग्रो किया और मनमोहन सिंह जी की सदबुद्धि ने किया उन्होंने जो उन्होंने फैक्टर्स गिनाए ने जो जो चीज़ें उन्होंने लागू की जिद कि दोबारा तो इंडस्ट्रीज आई हैं दोबारा तो ग्रोथ वधी दोबारा तो 12% की वधी 12% तो नीचे आके अज ये हालात जो हुए ने क्रिटिसिज्म तुहानू भी पसंद नहीं आता जिद मैं तुसीं भी चंगी गल ही सुनदे हो नहीं चंगी गल सुनदी मैं दस रही तुहानू मैं बड़े बड़े बड़ी एक वधिया एग्जाम्पल दे सकदी इहदे विच तुसीं ये देखो कि जिहड़ी जनता हैगी आम जनता है उन्होंने इन्होंने चीज़ों तो कोई लेना देना नहीं है अज अगर असीं गल करदे हां अमेठी की बहुत बड़ी साडे मूहरे एग्जाम्पल है राहुल गांधी हार गए स्मृति ईरानी जित गई ਤੁਸੀਂ ਇਹ ਦੇਖੋ ਕਿ ਪਿਛਲੇ 10 ਸਾਲ ਜਦੋਂ ਰਾਹੁਲ ਗਾਂਧੀ ਦੀ ਉੱਥੇ ਸਰਕਾਰ ਸੀਗੀ ਰਾਹੁਲ ਗਾਂਧੀ ਨੇ ਉੱਥੇ ਟ੍ਰਿਪਲ ਆਈ ਟੀ ਲੈ ਕੇ ਆਏ ਅਤੇ BJP ਇਹਨਾਂ ਨੂੰ ਆ ਕੇ ਬੰਦ ਕਰਤਾ ਪੈਟਰੋਲੀਅਮ ਟ੍ਰੇਨਿੰਗ ਇੰਸਟੀਚਿਊਟ ਲੈ ਕੇ ਆਏ FDDI ਲੈ ਕੇ ਆਏ ਸਿਵਲ ਏਵੀਏਸ਼ਨ ਯੂਨੀਵਰਸਿਟੀ ਲੈ ਕੇ ਆਏ ਇੰਦਰਾ ਗਾਂਧੀ ਉਦਯੋਗ ਅਕੈਡਮੀ ਲੈ ਕੇ ਆਏ ਔਰ CRPF ਦਾ ਅਮੇਠੀ ਥੋੜੀ ਭਾਰਤ ਦਾ ਵਿਕਾਸ ਹੈ ਤੁਹਾਨੂੰ ਮੈਂ ਦੱਸ ਰਹੀ ਹਾਂ ਸਮਾਲ ਆਰਮਸ ਫੈਕਟਰੀ ਲੈ ਕੇ ਆਏ ਸਭ ਕੁਝ ਲੈ ਕੇ ਆਏ ਪਰ ਸਮ੍ਰਿਤੀ ਇਰਾਨੀ ਹਰ 2.5 ਮਹੀਨੇ ਬਾਅਦ ਜਾ ਕੇ ਉੱਥੇ 450 ਅੜੀ ਵੰਡ ਕੇ ਆਉਂਦੀ ਸੀ ਉਹਨੇ ਉਹ ਜਾਦੂ ਦਿਖਾਇਆ ਕਿ ਜਨਤਾ ਭੁੱਲ ਕੇ ਅੱਜ ਸਮ੍ਰਿਤੀ ਇਰਾਨੀ ਨੂੰ ਉਹਨਾਂ ਨੇ ਉੱਥੇ ਬਣਾਤਾ ਤੁਸੀਂ ਦੇਖੋ ਕਿ ਉਸ ਸਮੇਂ ਹਰ 2.5 ਮਹੀਨੇ ਬਾਅਦ ਚੱਕਰ ਮਾਰਦੇ ਸੀ ਕੋਈ ਵੀ ਮੌਤ ਹੁੰਦੀ ਸੀ ਜਾਂ ਕੰਧਾ ਦਿੰਦੀ ਸੀ ਅਰਥੀਆਂ ਨੂੰ ਅੱਜ ਤੁਸੀਂ ਇਹ ਹਾਲਾਤ ਹੈ ਕਿ ਬਣਨ ਤੋਂ ਬਾਅਦ ਅਮੇਠੀ ਦੇ ਫੋਕਸ ਹੋ ਕੇ ਰਹੇ ਮੈਂ ਅਮਰੀਕਾ ਦੀ ਗੱਲ ਕਰੀ ਜਾਂਦਾ ਹੈਗਾ ਇੱਕ ਵੀ ਚੱਕਰ ਨਹੀਂ ਆ ਰਿਹਾ ਉੱਥੇ ਹਰ ਰੋਜ਼ ਮੌਤਾਂ ਹੋ ਰਹੀਆਂ ਨੇ ਠੀਕ ਹੈ ਰਜੀਤ ਭੁੱਲਰ ਇੱਕ ਸਵਾਲ ਡਾਕਟਰ ਗਰਗ ਨੇ ਪੋਲਾ ਜੇ ਵੈਸੇ ਪੁੱਛਿਆ ਸੀ ਸਵਾਲ ਉਹ ਛੱਡ ਗਏ ਨੈਸ਼ਨਲਿਜ਼ਮ ਦੇ ਏਜੰਡੇ ਦੇ ਤਹਿਤ ਜਿਹੜੇ ਮੁੱਦੇ ਤੁਸੀਂ ਚੱਕ ਰਹੇ ਹੋ ਉਹਨਾਂ ਮੁੱਦਿਆਂ ਦੇ ਵਿੱਚ ਤੁਹਾਡੇ ਲਈ ਇਹ ਅਰਥਚਾਰਾ ਕੋਈ ਮੁੱਦਾ ਹੀ ਨਹੀਂ ਹੈਗਾ ਨਹੀਂ ਇਹ ਜਿਹੜੀ ਕੋਈ ਗੱਲ ਨਹੀਂ ਡਾਕਟਰ ਗਰਗ ਇਹੀ ਸਵਾਲ ਕਰਨਾ ਚਾਹ ਰਹੇ ਸੀ ਨਾ ਬਿਲਕੁਲ ਬਿਲਕੁਲ ਮੁੱਦਾ ਨਹੀਂ ਹੈਗਾ ਅਰਥਚਾਰਾ ਸਭ ਤੋਂ ਵੱਡਾ ਮੁੱਦਾ ਹੈਗਾ ਕਿਉਂਕਿ ਜਿਹੜੀ ਗੱਲ ਮੈਂ ਬਾਰ-ਬਾਰ ਕਹਿ ਰਿਹਾ ਸੀਗਾ ਉਹ ਜਿਹੜਾ ਹਿੰਦੁਸਤਾਨ ਅੱਜ ਹੈ ਉਹਦੇ ਵਾਸਤੇ ਔਰ ਉਹਨਾਂ ਨੇ ਲੁੱਟ ਪਾਈ ਪੂਰੀ ਦੀ ਪੂਰੀ ਇੱਕ ਮਿੰਟ ਜੀ ਇੱਕ ਮਿੰਟ ਹਾਲਾਤ ਕਰਤੇ ਨੇ ਇੱਕ ਮਿੰਟ ਤੁਸੀਂ ਮਨਮੋਹਨ ਸਿੰਘ ਦੇ ਤੁਸੀਂ ਤੇ ਉਹਦੇ ਬੋਰਡ ਲਾ ਕੇ ਕਹਿੰਦੇ ਉਹ ਆ ਬਣਾਤਾ ਬਣਾਤਾ ਕੱਲੇ ਕੱਲੇ ਨਹੀਂ ਪੱਥਰ ਰੱਖ ਕੇ ਨਹੀਂ ਪੱਥਰ ਰੱਖ ਕੇ ਵਿਸ਼ੇ ਉਹਨਾਂ ਨੂੰ ਇਕਨੋਮਿਸਟ ਮੰਨਦੇ ਕਿ ਤੁਸੀਂ ਉਹਨਾਂ ਨੂੰ ਨਿੰਦਾ ਕਰਦੇ ਹੋ ਖੁਦ ਪਾ ਗਏ ਉਹਦੇ ਕੋਲ ਨਹਿਰੂ ਨੂੰ ਨਿੰਦਾ ਕਰਦੇ ਹੋ ਸੁੱਟ ਕੇ ਚਲੇ ਗਏ ਹੋ ਮਨਮੋਹਨ ਸਿੰਘ ਖੁਦ ਚੜ ਗਏ ਰਾਹੁਲ ਗਾਂਧੀ ਨੇ ਵਾਹਨ ਲੈਣ ਆਪਣੇ ਘਰ ਪਾ ਲਏ ਅੱਛਾ ਠੀਕ ਹੈ ਮੈਂ ਕਹਿੰਦਾ ਲੁੱਟ ਕੇ ਖਾ ਗਏ ਸੀ ਸਾਰੇ ਹਜ਼ਾਰਾਂ ਕਰੋੜ ਦਾ ਮਾਲਕ ਬਣ ਗਿਆ ਕੋਈ ਚੋਰ ਹੈਗੀ ਕਾਂਗਰਸ ਦੀ ਚੱਕ ਕੇ ਅੰਦਰ ਕਰੋ ਨਾ ਐਵੇਂ ਆਪਾਂ ਹੋ ਗਿਆ ਨਾ ਅੰਦਰ ਹਾਂ
सारी गल्लां ठीक हो सकती है। उन्होंने रूरल इकोनॉमी की गल की है, खेतीबाड़ी की गल की है, खेतीबाड़ी सैक्टर की गल की है, रूरल इकोनॉमी की गल की है। तुम वो गल तो लेंदे ही नहीं पे, पता नहीं क्यों नहीं लेंदे पे, पता नहीं पिंडा नाल तुहाडा प्यार ही है नहीं गा, मैनूं समझ नहीं आ रही। मैनूं लगदा समझ पड़ो, असीं इंडिया दी गल करदे आ, भारत दी गल ही नहीं करदे असीं। जे इस तरह गल करदे सब प्लान नहीं, पुलिस साहब सवाल है, असीं पुरा काम करदे जे तुसीं इहो जी गल करनी है फिर बुलाई ना करो। मैं एक सिंपल सवाल कर रहा हूं पुलिस साहब, मैं एक सिंपल सवाल कर रहा हूं, मैनूं गल करनी नहीं देनी, असीं पिंडा वाले भारत दी गल क्यों नहीं करदे? ते प्रोफेसर साहब ने भाषण देता, तुसीं बोलो, तुसीं जे लोग भाषण चुप करके जवाब दो, पूरा मौका दे रहे पिंडा वाले पार्टी क्यों नहीं गल टोकना शुरू होने जवाब दो ਪਿੰਡਾਂ ਵਾਲੇ ਭਾਰਤ ਦੀ ਕਿਉਂ ਨਹੀਂ ਗੱਲ ਕਰ ਰਹੇ? ਮੈਂ ਕਿਹਾ ਜੀ ਅਸੀਂ ਗੱਲ ਹੀ ਨਹੀਂ ਕਰਨੀ, ਜੋ ਤੁਸੀਂ ਜਵਾਬ ਨਹੀਂ ਦੇਣ ਦੇਣਾ ਮੈਂ ਗੱਲ ਕਾਹਦੀ ਕਰਨੀ ਇੱਥੇ ਬਹਿ ਕੇ? ਬ੍ਰੇਕ ਲੈਣਾ ਇੱਕ ਛੋਟਾ ਬ੍ਰੇਕ ਲੈਣਾ ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ 5 ਟ੍ਰਿਲੀਅਨ ਟਾਰਗੇਟ ਅਤੇ 5% ਨਾਲ ਕਿਵੇਂ ਹੋਵੇਗਾ ਪੂਰਾ? ਬਹੁਤ ਸਾਰੇ ਇਹੋ ਜਿਹੇ ਸਵਾਲ ਹੈਗੇ ਆ ਜਿਹੜੇ ਤੁਹਾਡੀ ਸਾਡੀ ਸਮਝ ਦੇ ਵਿੱਚ ਸਿੱਧੇ ਆਉਂਦੇ ਆ, ਪਰ ਉਹਨਾਂ ਨੂੰ ਅੰਕੜਿਆਂ ਦੀ ਖੇਡ ਦੇ ਵਿੱਚ ਇਹੋ ਜਿਹਾ ਉਲਝਾ ਦਿੱਤਾ ਜਾਂਦਾ, ਨਾ ਤੁਹਾਨੂੰ ਸਮਝ ਆਉਂਦਾ ਨਾ ਸਾਨੂੰ ਸਮਝ ਆਉਂਦਾ। ਮੈਨੂੰ ਤਾਂ ਇਹ ਸਮਝ ਆਉਂਦਾ ਤੁਹਾਡੀ ਜੇਬ ਵਿੱਚ ਪੈਸੇ ਨਹੀਂ ਹੈਗੇ, ਤੁਸੀਂ ਬੈਂਕਾਂ ਤੋਂ ਕਰਜ਼ੇ ਲਓਗੇ ਕਿਵੇਂ? ਸਰਕਾਰ ਕਹਿੰਦੀ ਹੈ ਕਿ ਬੈਂਕਾਂ ਦੇ ਖਰਚੇ ਅਸੀਂ ਉਹਨਾਂ ਦੇ ਰੇਟ ਘੱਟ ਕਰ ਦਾਂਗੇ, ਜੋ ਤੁਹਾਡੇ ਕੋਲ ਦੇਣ ਜੋਗੇ ਪੈਸੇ ਨਹੀਂ ਹੋਣਗੇ ਵਾਪਸ, ਤੁਸੀਂ ਕਰਜ਼ ਲਓਗੇ ਕਿਵੇਂ? ਗੱਡੀ 'ਤੇ ਚੜ੍ਹਨਾ ਇੱਕ ਸੁਪਨਾ ਬਣ ਜਾਂਦਾ ਹੈਗਾ ਜਦੋਂ ਤੁਹਾਡੀ ਨੌਕਰੀ ਚਲੀ ਜਾਵੇ, ਅਤੇ ਇਹ ਕਹਿੰਦੇ ਆ ਕਿ ਨੌਜਵਾਨ ਆ ਜਿਹੜਾ ਉਹ ਸਹੀ ਰਾਹ 'ਤੇ ਆ, 2 ਕਰੋੜ ਨੌਕਰੀਆਂ ਦਾ ਵਾਅਦਾ ਕੀਤਾ ਜਾਂਦਾ, ਉਸ ਤੋਂ ਬਾਅਦ ਕੁਝ ਇਹੋ ਜਿਹਾ ਸ਼ੀਸ਼ਾ ਦਿਖਾਇਆ ਜਾਂਦਾ ਕਿ ਤੁਸੀਂ ਰੁਜ਼ਗਾਰ ਦੀ ਗੱਲ ਨਹੀਂ ਕਰਦੇ, ਤੁਸੀਂ ਇੱਕ ਸਿਰਫ ਨੈਸ਼ਨਲਿਜ਼ਮ ਦੇ ਏਜੰਡੇ ਦੇ ਵਿੱਚ ਫਸੇ ਹੋ ਕੇ ਰਹਿ ਜਾਂਦੇ ਹੋ। ਜਦੋਂ ਇਹੋ ਜਿਹੇ ਸਵਾਲ ਪੁੱਛਣੇ ਪੈਣ ਤਾਂ ਫਿਰ ਇਹ ਸਵਾਲ ਪੁੱਛਣਾ ਪੈਂਦਾ ਕਿ ਟੀ ਵੀ ਡਿਬੇਟ ਵਿੱਚੋਂ ਇਹ ਟ੍ਰਿਲੀਅਨ ਟਾਰਗੇਟ ਵਾਲੇ ਮੁੱਦੇ ਆਊਟ ਕਿਉਂ ਹੈ ਕਿ ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਸਵਾਲ ਇੱਕ ਪੁੱਛ ਰਹੇ, ਵੱਡਾ ਸਵਾਲ ਇਹ ਪੁੱਛ ਰਹੇ, ਡਾਕਟਰ ਮਨਮੋਹਨ ਸਿੰਘ ਦੇ ਅਰਥਚਾਰੇ ਚੁੱਕੇ ਸਵਾਲਾਂ ਦਾ ਮੋਦੀ ਸਰਕਾਰ ਕੋਲ ਕੀ ਜਵਾਬ ਹੈਗਾ? ਡਾਕਟਰ ਗਰਗ, ਬਹੁਤ ਛੋਟਾ ਜਵਾਬ ਮੈਨੂੰ ਤੁਹਾਡੇ ਤੋਂ ਚਾਹੀਦਾ। ਪਿੰਡਾਂ ਵਾਲੇ ਭਾਰਤ ਨੂੰ ਅਸੀਂ ਆਪਣੀ ਨੀਤੀਆਂ 'ਚੋਂ ਆਊਟ ਰੱਖਿਆ, ਇਸ ਕਰਕੇ ਵਿਕਾਸ ਦਰ ਹੈ ਜਿਹੜੀ ਘੱਟਦੀ ਜਾ ਰਹੀ? ਬਿਲਕੁਲ ਇਹੀ ਹੈ ਕਿ ਅਸੀਂ ਜਿਹੜਾ ਪਿੰਡਾਂ ਦੀ ਮੇਨ ਇਕੋਨਮੀ ਰੂਰਲ ਬੇਸਡ ਹੈ ਸਾਡੀ, ਉਹ ਰੂਰਲ ਬੇਸਡ ਇਕੋਨਮੀ ਨੂੰ ਅਸੀਂ ਬਿਲਕੁਲ ਆਲਮੋਸਟ ਬਾਹਰ ਕਰਤਾ, ਜਿਹਦੇ ਕਰਕੇ ਕਿਸਾਨ ਸੁਈਸਾਈਡ ਕਰ ਰਿਹਾ, ਜਿਹਦੇ ਕਰਕੇ ਪਿੰਡਾਂ ਦੇ ਵਿੱਚ ਜਿਹੜੀ ਖੇਤੀ ਹੈ ਉਹ ਜ਼ਮੀਨ ਨੂੰ ਵੀ ਅਸੀਂ ਮਤਲਬ ਅਕਵਾਇਰ ਕਰਕੇ ਵੱਡੇ ਪੋਲ ਵੱਡੇ ਅਸੀਂ ਉਹਦਾ ਟਾਰਗੇਟ ਹੀ ਬਣਾ ਲਿਆ। ਪਰ ਮੈਨੂੰ ਇੱਕ ਅਫਸੋਸ ਹੈ ਵੀ ਸਾਡੇ ਇਸ ਦੇ ਵਿੱਚ ਜਿਵੇਂ ਹੁਣੀ ਅਸੀਂ ਡਿਬੇਟ 'ਚ ਕਹਿੰਦੇ, ਮੈਨੂੰ ਕਹਿਣਾ ਨਹੀਂ ਲੱਗਦਾ ਸੀ ਪਰ ਮੈਨੂੰ ਕਹਿਣਾ ਪੈ ਰਿਹਾ ਵੀ ਦੋ ਸਿਆਸੀ ਵੱਡੀਆਂ ਪਾਰਟੀਆਂ ਦੇ, ਇੱਕ ਰਾਜ ਕਰਦੀ ਹੈ ਇੱਕ ਵਿਰੋਧੀ ਪਾਰਟੀ 'ਚ, ਚਾਹੇ ਉਹ ਜਿੰਨੀ ਵੀ ਛੋਟੀ ਰਹਿ ਗਈ ਹੋਵੇ, ਉਹ ਇੱਕ ਐਮ ਪੀ ਦੀ ਚੋਣ ਦੇ ਉੱਤੇ ਵੀ ਉਹਨੇ ਕੀ ਕਰਿਆ, 543 ਐਮਪੀਆਂ ਦੇ ਵਿੱਚ 1 MP ਦੇ ਹਲਕੇ 'ਚ ਕੀ ਹੋਇਆ ਕੀ ਨਹੀਂ ਹੋਇਆ, ਜਾਂ ਹਲਕੇ ਦੇ ਵਿੱਚ 4 ਚੀਜ਼ਾਂ ਬਣਾਤੀਆਂ, ਇਹਦਾ ਕੋਈ ਮੀਨਿੰਗ ਨਹੀਂ। ਸੋ ਸਾਨੂੰ ਇਸ ਗੱਲ ਦੇ ਉੱਤੇ ਕੰਸਨਟ੍ਰੇਟ ਕਰਨ ਦੀ ਅੱਜ ਲੋੜ ਹੈ। ਇਹ ਸੱਚ ਅਸੀਂ ਡਿਨਾਇਲ ਮੋਡ 'ਚ ਨਾ ਰਹੀਏ ਕਿ ਇਕਾਨਮੀ ਥੱਲੇ ਜਾ ਰਹੀ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਯਾਨੀ ਕਿ ਸਾਨੂੰ ਨਿਊ ਇੰਡੀਆ ਵਾਲੇ ਫਲਸਫੇ ਤੋਂ ਪਿੰਡਾਂ ਵਾਲੇ ਭਾਰਤ ਨੂੰ ਵਾਪਸ ਹੋਣਾ ਪਊਗਾ, ਸਾਨੂੰ ਸੋਚਣਾ ਪਏਗਾ ਕਿ ਅਸੀਂ ਇਕਾਨਮੀ ਦੇ ਵਿੱਚ ਜਿਹੜੀ ਗਰੋਥ ਹੈ ਇਨਫਿਊਜ਼ ਕਰਨ ਦਾ ਤਰੀਕਾ ਹੈ ਕਿ ਜੋਬ ਕ੍ਰੀਏਸ਼ਨ ਹੋਵੇ, ਉਤਪਾਦਨ ਵਧੇ, ਅਤੇ ਉਹਦੇ ਨਾਲ ਲੋਕਾਂ ਕੋਲ ਖਰੀਦ ਸ਼ਕਤੀ ਵਧੇ, ਜਿਹਦੇ ਨਾਲ ਸਾਡੇ ਟੈਕਸ ਕਲੈਕਸ਼ਨ ਵੀ ਹੋਊਗੀ, ਜਿਹਦੇ ਨਾਲ ਸਾਡੇ ਹੋਰ ਨਵੇਂ ਜੋਬ ਕ੍ਰੀਏਟ ਹੋਣਗੇ, ਜਿਹਦੇ ਨਾਲ ਸਾਡੀ ਸ਼ਾਖ, ਅੱਜ ਸਾਡੀ ਸ਼ਾਖ ਗਿਰ ਗਈ ਹੈ, ਲੋਕਾਂ ਨੂੰ ਡਰ ਲੱਗਦਾ ਯਾਰ ਕਿਤੇ ਕੱਲ੍ਹ ਨੂੰ ਬੈਂਕ ਹੀ ਨਾ ਬੰਦ ਹੋ ਜਾਣ, ਕਿਤੇ ਇਹ ਨੋਟ ਐਂ ਨਾ ਹੋ ਜੇ। ਸੋ ਇਹ ਜਿਹੜਾ ਸਾਡਾ ਲੋਕਾਂ ਦੇ ਮਨ 'ਚ ਇੱਕ ਭੈ ਪੈਦਾ ਹੋ ਗਿਆ, ਅਜੇ ਭਾਵੇਂ ਨਾ ਵੀ ਦਿਖੇ, ਤੁਸੀਂ ਦੇਖੋ ਸਾਲ ਨੂੰ ਜੇ ਇੱਦਾਂ ਹੀ ਚੱਲਦਾ ਰਿਹਾ, ਇੱਕ ਸਾਲ ਨੂੰ ਲੋਕਾਂ ਨੇ ਡਰਨਾ ਸ਼ੁਰੂ ਕਰਨਾ ਯਾਰ ਕਿਤੇ ਕੀ ਹੋ ਜਾਊਗਾ ਮੇਰੇ ਨਾਲ। ਰਸਮਜੀਤ ਸਿੰਘ,
मैं जो सवाल कर रहा है रूरल इकोनमी ही अप करना ही इस मसले का हल है। नहीं देखो रूरल इकोनमी तो बिल्कुल उन्हों करना ही चाहिए आ उन्होंने कॉस्ट के उत्ते ही तो तुम जी इनफ्लेशन डाउन रखा हो जे इनफ्लेशन थोड़ी बहुत होंगी तो कोई नुकसान नहीं हों पर जड़ा जे जी मार्केट क्रिएट होनी आ वो जी एस टी तो जाके ट्रैक्टर से भी मशीनरी से भी ठोक के लाता से वो तो बाद हौली हौली वापस किया है इस करके मिसहैंडलिंग बड़े व्डे पद्धर से हुई है। जी एस टी नोटबंदी नोटबंदी ने जोड़े सैल्फ इंपलायड से वह मरे और जोड़े दूसरे मजदूर जोड़े वह किमें मरे इन्हों की अपनी ही कमेटी बनाई हुई लेबर मिनिस्ट्री की इस मनमोहन सिंह की नहीं मैं इस कह रहा उन्होंने कहा कि दसो कि वेज रिकमेंड करो वेज जी दिहाड़ी एक दिहाड़ी की जी वेज सी 176 रुपये सी उस कमेटी ने रिकमेंड किया कि तुसी पिछले साल जून 2018 तो इसकी 350 रुपया करो इस सरकार ने किन्नी वधाई 2 रुपये। शर्म वाली गल है कि 176 रुपया तो 178 रुपये करती जबकि 350 करनी थी दिहाड़ी अपनी कमेटी की रिकमेंडेशन नहीं मनी तो जो तुसी पैसा देना नहीं वर्करा नू ते ताड़ी मार्केट कितों बननी है मार्केट होनी नहीं तुहानू लगदा कि आर्थिक नीतियां ते सियासी नीतियां पारू पै रहियां। नॉट ओनली दैट एक होर भी सुन लो यह संकट मैं हुणे तुहानू कह रहा होर वधना कारण यह पुठे पासे नू चल पे आ इन्हां नू लाउणा चाहीदा सी कारपोरेटां ते टैक्स जिन्हां ने इन्ना पैसा बहुत ज़्यादा जमा कर लिया जिहड़ा सर्कूलेशन तों बाहर हो गया वह हो नहीं रहा इहदे उल्टा उन्हां नू कंसैशन देने शुरू करते आ कि पहला उसकी जो 50 करोड़ तक टर्नओवर का जोड़ा सी 30% से फिर उन्होंने 25% करता वो लिमिट 250 करोड़ करती हूँ 400 करोड़ करती हूँ टैक्स में जीरो करने वाले है तो जो पैसा ही नहीं आनावेस्टमेंट कारपोरेट मॉडल भी एक वड्डी वजह मैं कहना हूँ की कह रही की कह रही है सीतारमन कह रही है जी असं कारपोरेटा कंसल्ट कर रहे हैं कि इकोनमी किवें चलाउणी है लै लो बठाने तुहाडे आपदे राजसभा मैंबर सुब्रमण्यम स्वामी जो ये गल कहन कि नवी आर्थिक नीति लोड़ हैगी जे 5 ट्रिलियन के सुपने देखने है नहीं मैं कोई कमेंट नहीं करना चाहता क्योंकि तुम्हें टाइम देना नहीं नहीं बोलो बोलो नहीं नहीं बोलो साहब कांग्रेस को कोई टाइम नहीं मिलेगा तो टाइम मिलेगा बोलो प्रोफेसर साहब प्रोफेसर ने लंबी चौड़ी बोलो साहब बोलो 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 नहीं मैंने लोड सुब्रमण्यम स्वामी बयान बयान मैं कोई कमेंट नहीं करना चाहता क्योंकि स्वामी साहब के बयान पे नहीं कमेंट कर रहे इस डिबेट में बिल्कुल टाइम नहीं देता मैंने जब बोलने लगा थी बोलने नहीं वो सारे देखते हैं दर्शकों ने पता चलो मैंने एक सवाल और जवाब दे दो वो कह रहे हैं दर्शक सामने बैठे मैं तो उन्होंने सवाल लेना वो कहते हैं दिवाली आ रही है असं की करांगे आप ही जवाब दे लो जी क्योंकि तुम तो जवाब दे नहीं देना सानू पुलर साहब क्यों नहीं जवाब दे रहे ए चुप करके थोड़ी सबना हूं जवाब तो देना है मैं ही जवाब हां बोलो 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 नहीं लोड ही नहीं है जिन्हें मर्जी मिनट लो बोलो बोलो ओपन गर्व साहब को बुला लो इन्हें ओपन डिबेट कोई ब्रेक नहीं लेनी बोलो नहीं लोड ही नहीं है बोलो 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 सानू कोई लोड नहीं बोलो ਤੁਸੀਂ ਆਪਣਾ ਡਿਬੇਟ ਚਲਾਓ ਜੀ ਇਹ ਡਿਬੇਟ ਦੇ ਵਿੱਚ ਅਸੀਂ ਪਾਰਟਿਸਿਪੇਟ ਨਹੀਂ ਕਰਨਾ 5 ਟ੍ਰਿਲੀਅਨ ਟਾਰਗੇਟ 5 ਟ੍ਰਿਲੀਅਨ ਟਾਰਗੇਟ ਸਰਕਾਰ ਤੋਂ ਤੁਸੀਂ ਜਵਾਬ ਲੈਣਾ ਚਾਹੁੰਦੇ ਹੋ ਬੋਲਣ ਤੁਸੀਂ ਦੇਣਾ ਨਹੀਂ ਤੇ ਫਿਰ ਫਾਇਦਾ ਕਿੱਥੇ ਬੈਠਣ ਦਾ ਜੀ ਮੈਂ ਤੁਹਾਡੇ ਤੋਂ ਜਵਾਬ ਲੈਣਾ ਸੀ ਲੈਕਚਰ ਸੁਣ ਥੋੜਾ ਆਏ ਆ ਵੀ ਹਾਂ ਕਿਹੜੀ ਪ੍ਰੋਫੈਸਰ ਦਾ ਲੈਕਚਰ ਸੁਣ ਲੈ ਕੇ ਕਿਸੇ ਦਾ ਲੈਕਚਰ ਸੁਣ ਲੈ ਕਿਹਦੀ ਮਿੱਠੀ ਸੁਣ ਲਈ ਇਹ ਸਰਕਾਰ ਚੋਂ ਨਹੀਂ ਲੈਕਚਰ ਤਾਂ ਸੁਣਨਾ ਹੀ ਪਊਗਾ ਬੋਲਰ ਸਾਹਿਬ ਫਿਰ ਜਵਾਬ ਵੀ ਸੁਣੋ ਨਾ ਦੋ ਜਵਾਬ ਨਾ ਤੁਸੀਂ ਹੁਣ ਜਵਾਬ ਹੀ ਦਿੰਦੇ ਪਏ ਆਪਾਂ ਟਾਈਮ ਵੇਸਟ ਕਰਦੇ ਪਏ ਆ ਕਰੋ ਜਿੰਨਾ ਜਵਾਬ ਦੋ ਜਵਾਬ ਦੋ ਨਾ ਤੁਹਾਡੇ ਕੋਲ ਜਵਾਬ ਹੈਗਾ ਤੇ ਦੋ ਮੇਰਾ ਤੁਹਾਡੇ ਕੋਲ ਜਵਾਬ ਹੀ ਨਹੀਂ ਹੈਗਾ ਬਿਲਕੁਲ ਜਵਾਬ ਹੈਗਾ ਤਾਂ ਤੁਸੀਂ ਜਵਾਬ ਨਹੀਂ ਦੇ ਰਹੇ ਇੱਕ ਘੰਟਾ ਦੋ ਤੁਸੀਂ ਬਿਠਾਓ ਫਿਰ ਦੋ ਨਾ ਜਵਾਬ ਪੰਜ ਟ੍ਰਿਲੀਅਨ ਦੇ ਦਾਅਵੇ ਕਿਉਂ ਕਰਦੇ ਪਏ ਤੁਸੀਂ ਆਹ ਲੈਵਣੀ ਤੱਕੀ ਦਾ ਦੋ ਪੰਜ ਟ੍ਰਿਲੀਅਨ ਦੇ ਦਾਅਵੇ ਕਿਉਂ ਕਰਦੇ ਪਏ ਹੋ ਜਵਾਬ ਦੋ ਤੁਹਾਡੇ ਆਪਦੇ ਰਾਜਸਭਾ ਮੈਂਬਰ ਸਵਾਲ ਚੁੱਕਦੇ ਪਏ ਆ ਮੈਂ ਕਹਤਾ ਟਾਈਮ ਦਿਓ ਘੰਟਾ ਇੱਥੇ ਮੇਰਾ ਕਲਰ ਡਿਬੇਟ ਕਰਿਓ ਮੈਂ ਬੈਠਾ ਆ ਸਾਰੇ ਜੋ ਬੈਠੇ ਆ ਬੈਠੋ ਬੋਲੋ ਤੁਸੀਂ ਠੀਕ ਹੈ ਨਾ ਬੋਲੋ ਜਿਹੜਾ ਜੋ ਸਵਾਲਾਂ ਜਵਾਬ ਦੇਣ ਵਾਲੇ ਸੀ ਉਹਦੀ ਬੋਲਣ ਨਹੀਂ ਦਿੱਤਾ ਜਿਹੜਾ ਮਰਜ਼ੀ ਦਿਲ ਕਰਦਾ ਜਵਾਬ ਦਿਓ ਹੋਰ ਦੱਸੋ ਦੋ ਇਹ ਦੇਸ਼ ਦੀ ਜਨਤਾ ਨੂੰ ਸੰਤੁਸ਼ਟ ਕਿਵੇਂ ਕਰੋਗੇ ਬੜਾ ਸਧਾਰਨ ਸਵਾਲ ਤੁਸੀਂ ਕਰਾ ਲਓ ਇਹਨਾਂ ਕੋਲ ਕਰਾ ਲਓ ਜਿਹੜੇ ਤੁਸੀਂ ਜਿਨ੍ਹਾਂ ਕੋਲ ਬੁਲਾ ਰਹੇ ਹੋ ਜੀ ਆ ਮਿੱਠੀ ਕਰ ਦੂਗਾ ਠੀਕ ਹੈ ਨਾ ਜੀ ਚਲੋ ਕਾਂਗਰਸ ਦਾ ਜਵਾਬ ਦੇ ਦਿਓ ਤੁਸੀਂ ਦੇਖ ਸਕਦੇ ਹੋ ਕਿ ਜਦ ਕੋਈ ਜਵਾਬ ਨਾ ਹੋਵੇ ਤਾਂ ਕਹਿੰਦੇ ਨਾ ਉੱਚੀ ਉੱਚੀ ਮੈਡਮ ਜਵਾਬ ਸਾਡੇ ਕੋਲ ਸਾਰੇ ਹੈਗੇ ਐ ਕਿ 400 ਰੁਪਏ ਸਾਡੀ ਤਾਂ ਨਹੀਂ ਮਿਲਦੀ ਤਾਂ ਤਕਲੀਫ ਹੋਆ ਤੁਹਾਨੂੰ 400 ਰੁਪਏ ਸਾਡੀ ਤਕਲੀਫ ਹੈ ਤੁਹਾਡੇ ਬੰਦੇ ਅੰਦਰ ਜਾਣੀ ਸ਼ੁਰੂ ਹੋ ਗਏ ਤੁਹਾਨੂੰ ਮੁਰ ਕੇ ਲੁੱਟੇਰੇ ਰਾਹੁਲ ਗਾਂਧੀ ਵਰਗੇ ਲੁੱਟੇਰੇ ਸੋਨੀਆ ਗਾਂਧੀ ਵਰਗੇ ਲੁੱਟੇਰੇ ਵਾਦਾ ਵਰਗੇ ਲੁੱਟੇਰੇ ਚੋਰ ਅੰਦਰ ਜਾਣੀ ਸ਼ੁਰੂ ਹੋ ਗਏ ਦੇਖੋ ਦੋਸਤੋ ਨੇ ਚੈਨਲ ਦੇ ਮਾਧਮ ਤੇ ਇਹਨਾਂ ਨੂੰ ਨੋਟਿਸ ਭੇਜਾਂਗੇ ਅਸੀਂ ਜਿਸ ਤਰੀਕੇ ਨਾਲ ਭੇਜੋ ਤੁਸੀਂ 10 ਰੋਜ਼ ਭੇਜੋ ਜੀ ਜਿਸ ਤਰੀਕੇ ਨਾਲ ਇਹ ਚੋਰ ਨੇ ਉਹ ਔਨ 에ਅਰ ਸਭ ਦੇ ਉੱਪਰ ਲਗਾਉਂਦੇ ਨੇ ਭਾਸ਼ਪਾ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਜ਼ੋਰ ਜ਼ੋਰ ਕੇ ਬੋਲੋ ਉੱਚੀ ਉੱਚੀ ਬੋਲੋ ਜਦ ਤੁਸੀਂ ਸਵਾਲ ਪੁੱਛਦੇ ਤਾਂ ਇਹਨਾਂ ਕੋਲ ਜਵਾਬ ਨਹੀਂ ਹੈਗੇ ਦੇਖੋ ਮੈਂ ਬਣ ਕੇ ਸਾਰੇ ਟ੍ਰੇਨ ਕਿਸ ਤਰ੍ਹਾਂ ਜਾਂਦੀ ਅੰਦਰ ਸਾਰੇ ਤੁਸੀਂ ਜਵਾਬ ਤਾਂ ਦਵੋ ਤੁਹਾਨੂੰ ਕੋਈ ਜਵਾਬ ਹੋਊਗਾ ਤੁਸੀਂ ਜਵਾਬ ਦੇਵੋਗੇ ਤੁਸੀਂ ਗਲਤ ਕਰ ਰਹੇ ਹੋ ਐਡਮੈਂਟ ਹੋ ਕੇ ਜਵਾਬ ਦੇਣਾ ਜਵਾਬ ਦੇਣਾ ਕਾਂਗਰਸ ਦੇ ਸਵਾਲ ਦਾ ਜਵਾਬ ਲੈਣਾ ਭੁੱਲੋ ਸਾਹਿਬ ਉਹਦਾ ਜਵਾਬ ਤਾਂ ਦੇ ਦੋ ਨਾ ਜੇ ਇਹਨਾਂ ਦੇ ਸਾਰੇ ਬੰਦੇ ਅੰਦਰ ਕਰਤੇ ਤੇ ਸਥਿਤੀ ਠੀਕ ਹੋ ਜੂਗੀ ਮੈਂ ਫਿਰ ਉਹੀ ਸਵਾਲ ਕਰ ਗੱਲ ਇਸ ਤਰ੍ਹਾਂ ਹੈ ਅਸੀਂ ਕਿਸੇ ਨੂੰ ਕੋਈ ਧੱਕੇ ਨਾਲ ਕੋਈ ਅੰਦਰ ਨਹੀਂ ਕਰ ਰਹੇ ਹੈਗੇ ਇਹਨਾਂ ਦੇ ਟਾਈਮ ਦੇ ਵਿੱਚ ਹੀ ਉਹ ਸਾਰੇ ਜਿਹੜੀਆਂ ਸੀਗੇ ਇਨਕੁਆਇਰੀਆਂ ਚੱਲ ਰਹੀਆਂ ਸੀਗੀਆਂ ਚਾਹੇ ED ਦੀਆਂ ਸੀ ਚਾਹੇ CBI ਦੀਆਂ ਸੀ ਅੱਜ ਉਹ ਆਪਣੇ ਬਿਲਕੁਲ ਲਾਸਟ ਉੱਤੇ ਆ ਗਏ ਤੇ ਹੌਲੀ ਹੌਲੀ ਇਹਨਾਂ ਦੇ ਰਸਤੇ ਖੁੱਲਣੇ ਸ਼ੁਰੂ ਹੋ ਗਏ ਅੰਦਰ ਜਾਣੇ ਸ਼ੁਰੂ ਹੋ ਗਏ ਚਿਤੰਬਰਮ ਕੋਈ ਅੱਜ ਨਹੀਂ 68 ਇੱਕ ਮਿੰਟ ਸੁਣ ਲਓ ਸੁਣ ਇੱਕ ਮਿੰਟ ਜਿੱਦਾਂ ਮੈਂ ਸੁਣ ਮੈਡਮ ਤੁਸੀਂ ਸੁਣ ਲਿਆ ਕਰੋ ਬੋਲੋ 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 ਸਭ ਬੋਲੋ ਸੁਣਦਾ ਮਾਤਾ ਵੀ ਰੱਖ ਲਓ ਬੋਲੋ ਬੋਲੋ
ਕੰਮ ਦੀ ਗੱਲ ਤਾਂ ਤੁਸੀਂ ਕਰਨੀ ਨਹੀਂ, ਮਤਾ ਨਹੀਂ ਹੈ। ਤੁਸੀਂ ਚੋਰਾਂ ਦੀ ਪਾਰਟੀ, ਚੋਰਾਂ ਦੀ ਪਾਰਟੀ ਹੈ ਆਪਾਂ ਭੁੱਲਰ ਸਾਹਿਬ ਜਦੋਂ ਕਰਪਟ ਪਾਰਟੀ, ਥੋੜੀ ਲੁਟੇਰਿਆਂ ਦੀ ਪਾਰਟੀ ਹੈ ਕਰਪਟ ਪਾਰਟੀ। ਆਪਾਂ ਇਹਨਾਂ ਸ਼ਬਦਾਂ ਨੂੰ ਗ੍ਰੇਜ਼ ਕਰੀਏ, ਆਪਾਂ ਇਹਨਾਂ ਸ਼ਬਦਾਂ ਨੂੰ ਗ੍ਰੇਜ਼ ਕਰੀਏ, ਫਿਰ ਇਹਨਾਂ ਨੂੰ ਸੁਣ ਲਓ ਤੁਸੀਂ ਜੀ। ਮੈਂ ਬਾਰ ਬਾਰ ਕਹੀ ਜਾਂਦਾ, ਨਹੀਂ ਨਹੀਂ ਮੈਂ ਕਹਿੰਦਾ ਦੋਨੋਂ ਪਾਰਟੀ ਨੂੰ ਗ੍ਰੇਜ਼ ਕਰਨਾ ਚਾਹੀਦਾ ਇਹਨਾਂ ਸ਼ਬਦਾਂ ਤੋਂ। ਨਹੀਂ ਇਹ ਕੁਝ ਵੀ ਬੋਲੀ ਜਾਂਦਾ, ਨਹੀਂ ਨਹੀਂ ਦੋਨੋਂ ਪਾਰਟੀ ਨੂੰ ਗ੍ਰੇਜ਼ ਕਰਨਾ ਚਾਹੀਦਾ। ਦੇਖੋ ਕਿਹੜਾ ਗੱਲ ਕਰ ਰਹੇ ਸੀ ਆਪਾਂ ਉੱਤੇ ਲੈ ਕੇ ਆਓ। ਮੈਂ ਤਾਂ ਇਹੀ ਕਹਿ ਰਿਹਾ ਸੀਗਾ ਵੀ ਸਾਰੇ ਕਾਂਗਰਸੀ ਅੰਦਰ ਕਰ ਦੋ, ਸਾਰੇ ਕਾਂਗਰਸੀ ਦੀ ਗੱਲ ਨਹੀਂ ਹੈਗੀ ਜਿਨ੍ਹਾਂ ਲੋਕਾਂ ਨੇ ਕਰਪਸ਼ਨ ਕੀਤੀ ਆ ਆਲਰੇਡੀ, ਉਹਨਾਂ ਦੇ ਕੇਸ ਚੱਲ ਰਹੇ ਆ। ਨਾ ਸੋਨੀਆ ਗਾਂਧੀ ਤੇ ਅਸੀਂ ਕੇਸ ਪਾਇਆ, ਨਾ ਅਸੀਂ ਰਾਹੁਲ ਗਾਂਧੀ ਤੇ ਕੇਸ ਪਾਇਆ, ਨਾ ਚਿਦੰਬਰਮ ਤੇ ਪਾਇਆ, ਹੋਰ ਵੀ ਬੜੀ ਲੰਬੀ ਲਿਸਟ ਹੈ, ਹੁੱਡਾ ਹੋ ਗਿਆ, ਹੋਰ ਨੇ ਇਹਨਾਂ ਦੇ ਆਪਣੇ ਸਰਕਾਰਾਂ ਦੇ ਟਾਈਮ ਦੇ ਉੱਤੇ ਕੇਸ ਪਏ ਨੇ, ਆਪਣੀਆਂ ਸਰਕਾਰਾਂ ਦੇ ਟਾਈਮ ਦੇ ਉੱਤੇ ਸੀ ਬੀ ਆਈ ਇਨਕੁਆਇਰੀ ਖੁੱਲੀਆਂ, 66 ਵਾਰ 66 ਵਾਰ ਬੇਲ ਲਈ ਹੈ ਇਹਨਾਂ ਲੋਕਾਂ ਨੇ। ਅੱਜ ਜਦੋਂ ਉਹ ਲਾਸਟ ਉੱਤੇ ਆ ਗਿਆ ਤਾਂ ਇਹਨਾਂ ਨੇ ਅੰਦਰ ਜਾਣਾ ਹੀ ਹੈ, ਇਹ 'ਚ ਕੋਈ ਰੋਕ ਨਹੀਂ ਸਕਦਾ ਕੋਈ ਵੀ, ਨਾ ਸਾਡੀ ਸਰਕਾਰ ਰੋਕ ਸਕੇ, ਨਾ ਇਹ ਕਾਂਗਰਸ ਰੋਕ ਸਕੂਗੀ। ਔਰ ਜਦੋਂ ਹਜ਼ਾਰਾਂ ਕਰੋੜਾਂ ਰੁਪਈਆ ਜਿਹੜਾ ਇਹਨਾਂ ਲੁੱਟਿਆ ਇਹਨਾਂ ਨੇ, ਉਹ ਕਿਤੇ ਤਾਂ ਕਿਤੇ ਵਸੂਲ ਹੋਣਾ ਹੀ ਆ ਨਾ। ਤੁਹਾਨੂੰ ਲੱਗਦਾ ਕਿ ਇਹਨਾਂ ਤੇ ਕੇਸ ਜਿਹੜੇ ਸਾਰੇ ਫਾਈਨਲਾਈਜ਼ ਹੋ ਜਾਣਗੇ ਅਦਾਲਤਾਂ ਦੇ ਵਿੱਚ ਤੇ ਫਿਰ ਰਿਕਵਰੀ ਹੋ ਜੂਗੀ ਜਿਹੜੇ ਘਾਟੇ ਪਏ? ਰਿਕਵਰੀ ਹੋਏਗੀ, ਤੁਸੀਂ ਵੀ ਇੱਥੇ ਹੋ, ਜਿਹੜੀ ਕੋਠੀ 'ਚ ਉਹਨੂੰ ਫੜਿਆ ਗਿਆ ਚਿਦੰਬਰਮ ਨੂੰ, ਉਹਦੀ ਵੀ ਕੁਰਕੀ ਹੋਈ ਹੋਈ ਹੈ, ਉਹ ਵੀ ਅਟੈਚ ਹੋਈ ਹੋਈ ਹੈ। ਔਰ ਜਿੰਨੀ ਪ੍ਰੋਪਰਟੀ ਇਹਨਾਂ ਦੀ ਅਟੈਚ ਹੋਏਗੀ, ਚਾਹੇ ਉਹ ਸੋਨੀਆ ਗਾਂਧੀ ਹੈ, ਚਾਹੇ ਰਾਹੁਲ ਗਾਂਧੀ ਹੈ, ਚਾਹੇ ਵਾਡਰਾ ਹੈ, ਚਾਹੇ ਹੁੱਡਾ ਹੈ, ਚਾਹੇ ਕੋਈ ਹੋਰ ਵੀ ਹੋਊਗਾ ਇਹਨਾਂ ਦਾ, ਸਭ ਦੀ ਪ੍ਰੋਪਰਟੀਜ਼ ਜਿਹੜੀਆਂ ਨੇ ਸੇਲ ਕਰਕੇ ਪੈਸਾ ਜਿਹੜਾ ਲੋਕਾਂ ਲੁੱਟਿਆ ਹੈ ਵਾਪਸ ਲਿਆਵਾਂਗੇ। ਜਦੋਂ ਪਿਛਲੇ ਪਹਿਲਾਂ ਸਰ ਆ ਰਹੀ ਸੀ ਤੁਹਾਡੀ 2014 ਵਿੱਚ, ਉਦੋਂ ਵੀ ਤੁਸੀਂ ਕਿਹਾ ਸੀ ਇਹਨਾਂ ਨੂੰ ਅੰਦਰ ਕਰਕੇ ਸਾਰੀ ਰਿਕਵਰੀ ਕਰਾਂਗੇ ਅਸੀਂ। ਉਹ ਆ ਗਿਆ ਨਾ, ਗੱਲ ਦੁਹਰਾ ਰਹੀ, ਮੈਂ ਦੱਸ ਰਿਹਾ ਨਾ ਉਹ ਆ ਗਿਆ ਹੁਣ, ਦੇਸ਼ਾਂ ਤੋਂ ਪੈਸਾ ਵਾਪਸ ਆ, ਠੀਕ ਹੈ ਨਾ ਉਹ ਆ ਗਿਆ ਹੁਣ। ਚਲੋ ਤੁਹਾਡੇ ਸਾਹਮਣੇ ਦੇਖੋ ਤੇ ਜਿਹੜੇ ਸਵਿਸ ਬੈਂਕ ਨੇ ਵੀ ਕਿਹਾ ਕਿ ਅਸੀਂ ਡਿਕਲੇਅਰ ਕਰਾਂਗੇ, ਹੁਣ ਵੀ ਕਿਹੜੇ ਕਿਹੜੇ ਬੰਦੇ ਸੀ, ਚਲੋ ਸੂਚੀ ਮਿਲਣ ਵਾਲੀ ਤੁਹਾਡੇ ਤੋਂ, ਤੇ ਆ ਜਾਏਗੀ ਸੂਚੀ, ਉਹ ਵੀ ਆ ਰਹੀ। ਚਲੋ ਬਹੁਤ ਧੰਨਵਾਦ ਪ੍ਰੈਸ ਮਨਜੀਤ ਸਿੰਘ ਤੁਹਾਡਾ, ਪੁੱਲਰ ਸਾਹਿਬ ਤੁਹਾਡਾ, ਰਣਜੀਤਾ ਮਹਿਤਾ ਤੁਹਾਡਾ, ਡਾਕਟਰ ਗਰਗ ਤੁਹਾਡਾ, ਬਹੁਤ ਧੰਨਵਾਦ। ਬੈਂਕਾਂ ਦੇ ਰਲੇਵੇ ਨਾਲ ਕਿਹੜੇ ਅੰਕੜੇ ਬਲ ਜਾਣਗੇ, ਸਿਆਸੀ ਬਿਆਨਬਾਜ਼ੀ ਨਾਲ ਕਿਹੜੇ ਅੰਕੜੇ ਬਲ ਜਾਣਗੇ, ਜ਼ਮੀਨ 'ਤੇ ਕੀ ਹੋ ਰਿਹਾ, ਖੇਤੀਬਾੜੀ ਸੈਕਟਰ ਦੇ ਵਿੱਚ ਕੀ ਹੋ ਰਿਹਾ, ਮੈਨੂਫੈਕਚਰਿੰਗ ਸੈਕਟਰ ਦੇ ਵਿੱਚ ਕੀ ਹੋ ਰਿਹਾ ਅਤੇ ਤੁਹਾਡੀ ਜੇਬ ਦੇ ਵਿੱਚ ਕੀ ਹੋ ਰਿਹਾ, ਸਵਾਲ ਤੁਹਾਡੀ ਜੇਬ ਦੇ ਨਾਲ ਜੁੜੇ ਹੋਏ ਆ। ਮੈਂ ਦੀਵਾਲੀ ਦੀ ਗੱਲ ਬਹੁਤ ਪਹਿਲਾਂ ਕਰ ਗਿਆ ਅਤੇ ਦੀਵਾਲੀ ਤੱਕ ਹਾਲਾਤ ਇਹੋ ਜਿਹੇ ਹੀ ਰਹਿਣਗੇ ਮੈਨੂੰ ਜਿੱਥੇ ਤੱਕ ਲੱਗਦਾ ਹੈਗਾ, ਬਲਕਿ ਮੈਂ ਅਰਥਸ਼ਾਸਤਰੀ ਤਾਂ ਨਹੀਂ ਹੈਗਾ, ਪਰ ਜਿੰਨਾ ਅਰਥਸ਼ਾਸਤਰੀਆਂ ਨਾਲ ਮੈਂ ਜ਼ਿਕਰ ਕੀਤਾ ਹੈਗਾ ਉਹ ਕਹਿੰਦੇ ਦੀਵਾਲੀ 'ਤੇ ਐਤਕੀ ਮੰਦੀ ਰਹੇਗੀ। ਬਹੁਤ ਧੰਨਵਾਦ।